Punjabi and Hindi music, news, current affairs, and debates and discussions on issues that matter to you. To advertise with Dreams Punjabi Radio, please contact Amar Dillo at 604-537-1595. 604-537-1595. Dreams Punjabi Radio. ਇਮੀਗ੍ਰੇਸ਼ਨ ਨਿਯਮਾਂ ਵਿੱਚ ਲਗਾਤਾਰ ਬਦਲਾਅ ਦੇ ਚੱਲਦੇ ਤੁਸੀਂ ਸੋਚਦੇ ਹੋਵੋਗੇ ਕੈਨੇਡੀਅਨ ਇਮੀਗ੍ਰੇਸ਼ਨ ਕਿਵੇਂ ਹਾਸਲ ਕਰ ਸਕਦੇ ਹਾਂ? ਇੰਨਾ ਸੋਚਣ ਦੀ ਲੋੜ ਨਹੀਂ। ਸਿੰਪਲੀ ਕਾਲ ਆਲ ਯੂ ਨੀਡ ਇਮੀਗ੍ਰੇਸ਼ਨ ਟੁਡੇ। 15 ਸਾਲਾਂ ਤੋਂ ਵੀ ਜ਼ਿਆਦਾ ਦਾ ਐਕਸਪੀਰੀਅੰਸ ਇਨ ਆਲ ਫੈਸਟਸ ਆਫ ਇਮੀਗ੍ਰੇਸ਼ਨ, ਸਟੂਡੈਂਟ ਵੀਜ਼ਾ ਹੋਵੇ, ਪਰਮਨੈਂਟ ਰੈਜ਼ੀਡੈਂਸੀ, ਪ੍ਰੋਵਿੰਸ਼ੀਅਲ ਨੋਮਿਨੀ, ਫੈਮਿਲੀ ਸਪਾਂਸਰਸ਼ਿਪ, ਪੋਸਟ ਲੈਂਡਿੰਗ ਸਰਵਿਸਿਜ਼ ਐਂਡ ਮਚ ਮੋਰ। With all you need immigration, you are worry free, guaranteed. Call right now 604-499-5899 or visit 7743 128th Street, Unit 201 Surrey. All you need immigration, the right advice at the right time. ਜੀ ਦੋਸਤੋ, ਗੁੱਡ ਈਵਨਿੰਗ। ਟਿਊਜ਼ਡੇ ਦੇ ਸ਼ੋਅ ਦੇ ਵਿੱਚ ਰਣਜੀਤ ਲਗੇਰੀ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਗੁੱਡ ਈਵਨਿੰਗ ਕਰਦਾ, ਸਤਿ ਸ੍ਰੀ ਅਕਾਲ ਕਰਦਾ ਸਾਰਿਆਂ ਨੂੰ। ਅੱਜ 6 ਤੋਂ 7 ਵਜੇ ਤੱਕ ਮੇਰਾ ਤਾਂ ਤੁਹਾਡਾ ਇਸੇ ਤਰੀਕੇ ਨਾਲ ਸੰਪਰਕ ਬਣਿਆ ਰਹੇਗਾ। ਅਸੀਂ ਗੱਲ ਕਰਾਂਗੇ ਇੱਕ ਬਹੁਤ ਜ਼ਰੂਰੀ ਮੁੱਦੇ ਦੇ ਉੱਪਰ, ਜਿਹਦੇ ਵਿੱਚ ਫੈਡਰਲ ਗਵਰਨਮੈਂਟ ਤੇ ਲੋਕਲ ਗਵਰਨਮੈਂਟ ਤੇ ਸਾਡੀ ਜਿਹੜੀ ਹੈਗੀ ਮਿਊਨਿਸਪਲ ਗਵਰਨਮੈਂਟ, ਤਿੰਨੇ ਗਵਰਨਮੈਂਟ ਜਿਹੜੀਆਂ ਇਨਵੋਲਵਡ ਹੁੰਦੀਆਂ ਹੈਗੀਆਂ। ਅਸੀਂ ਗੱਲ ਕਰਾਂਗੇ ਕੈਨੇਬਿਸ ਦੇ ਬਾਰੇ ਵਿੱਚ ਜਾਂ ਮੈਰੀਜੁਆਨਾ ਦੇ ਬਾਰੇ ਵਿੱਚ ਜਾਂ ਜਿਹੜਾ ਕਾਮਨਲੀ ਯੂਜ਼ ਹੁੰਦਾ ਆ ਵੀਡ ਦੇ ਬਾਰੇ ਵਿੱਚ ਗੱਲ ਕਰਾਂਗੇ। ਤੇ ਇਹਦੀ ਜਿਹੜੀ ਵਰਤੋਂ ਹੈਗੀ ਆ, ਇਹਦੀ ਜਿਹੜੀ ਡਿਫਰੈਂਟ ਟਾਈਪ ਦੀ ਸਟ੍ਰੇਨਸ ਹੈਗੀਆਂ ਤੇ ਇਹਦਾ ਇਕਨੋਮਿਕ ਕਿੱਦਾਂ ਦਾ ਪੱਖ ਰਹੇਗਾ, ਇਹਦੇ ਬਾਰੇ 'ਚ ਗੱਲਬਾਤ ਕਰਾਂਗੇ ਅੱਜ ਤੁਹਾਡੇ ਨਾਲ। ਕੈਨੇਬਿਸ ਦੇ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜੀ ਹੈਗੀ ਆ ਸਾਡੀ ਫੈਡਰਲ ਗਵਰਨਮੈਂਟ ਦੀ ਜਿਹੜੀ ਹੈਗੀ ਇਜਾਦ ਹੈਗੀ ਆ ਕਿ ਕੈਨੇਬਿਸ ਨੂੰ ਜਿਹੜਾ ਹੈਗਾ ਪੂਰੇ ਕੈਨੇਡਾ ਦੇ ਵਿੱਚ ਰੈਗੂਲੇਟ ਕੀਤਾ ਜਾਵੇ ਤੇ ਰੈਗੂਲੇਟ ਕਰਨੇ ਦੇ ਨਾਲ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਆ ਵਰਤੋਂ ਜਿਹੜੀ ਹੈਗੀ ਆ ਉਹਦੇ ਤੇ ਕੰਟਰੋਲ ਲਾਇਆ ਜਾਵੇ, ਉਹਦੇ ਤੇ ਇੱਕ ਰੋਕਥਾਮ ਲਾਈ ਜਾਵੇ ਕਿ ਉਹਦਾ ਇਲੀਸਿਟ ਜਿਹੜਾ ਇਲੀਗਲ ਯੂਸੇਜ ਜਿਹੜਾ ਘਟ ਜਾਵੇ ਜਾਂ ਨਾ ਹੋ ਜਾਵੇ। ਤੇ ਜਿਹੜਾ ਕੈਨੇਬਿਸ ਦਾ ਯੂਜ਼ ਹੈਗਾ, ਮੈਡੀਸਿਨਲ ਯੂਜ਼ ਹੈਗਾ ਤੇ ਜਿਹੜਾ ਹੋਰ ਜਿਹੜੇ ਡਿਫਰੈਂਟ ਟਾਈਪ ਆਫ ਯੂਸੇਜ ਹੈਗੇ ਆ ਉਹਨਾਂ ਨੂੰ ਕੰਟਰੋਲਡ ਕੀਤਾ ਜਾਵੇ। ਅਸੀਂ ਇਹਨਾਂ ਦੇ ਪ੍ਰੋਡਕਟਸ ਬਾਰੇ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਫਿਊਚਰ ਦੇ ਵਿੱਚ ਕੈਨੇਬਿਸ ਜਿਹੜਾ ਹੈਗਾ ਇਸ ਇੰਡਸਟਰੀ ਦੇ ਵਿੱਚ ਆ ਰਹੇ ਨੇ। ਬਹੁਤ ਸਾਰੀਆਂ ਸੁਸਾਇਟੀਜ਼ ਹੈਗੀਆਂ ਜਿਹੜੀਆਂ ਇਹਦੇ ਬਾਰੇ 'ਚ ਇਨਫੋਰਮੇਸ਼ਨ ਦੇ ਰਹੀਆਂ ਹੈਗੀਆਂ ਕਿ ਕੈਨੇਬਿਸ ਜਿਹੜਾ ਹੈਗਾ ਇਹਦਾ ਯੂਸੇਜ ਕਿੱਦਾਂ ਦਾ ਹੋਣਾ ਚਾਹੀਦਾ ਤੇ ਇਹਦਾ ਪ੍ਰੋਪਰ ਯੂਸੇਜ ਕੀ ਹੈਗਾ। ਇਹਦੇ ਬਾਰੇ ਵਿੱਚ ਵੀ ਕੁਝ ਆਰਗੇਨਾਈਜੇਸ਼ਨਾਂ ਨੇ ਜਿਹੜਾ ਉਹਨਾਂ ਨੂੰ ਜਿਹੜੀ ਹੈਗੀ ਹੈ ਇਸ ਬਾਰੇ ਇਨਫੋਰਮੇਸ਼ਨ ਜਿਹੜੀ ਆ ਪ੍ਰੋਵਾਈਡ ਕਰਨ ਦੀ ਜਿਹੜੀ ਆ ਗਵਰਨਮੈਂਟ ਵੱਲੋਂ ਇੰਸਟਰਕਸ਼ਨਸ ਹੈਗੀਆਂ ਜਾਂ ਉਹਨਾਂ ਦੇ ਕੋਲ ਅਥਾਰਟੀਜ਼ ਹੈਗੀਆਂ ਇਸ ਵੇਲੇ, ਉਹਦੇ ਬਾਰੇ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ। ਮੈਨੂੰ ਇਹ ਜਿਹੜਾ ਟੌਪਿਕ ਬੜਾ ਢੁਕਵਾਂ ਲੱਗਿਆ ਕਿਉਂਕਿ ਜਦੋਂ ਫੈਡਰਲ ਗਵਰਨਮੈਂਟ ਨੇ ਅਨਾਊਂਸ ਕੀਤਾ, ਮੇਰਾ ਖਿਆਲ ਹੈ ਅਕਤੂਬਰ 2018 'ਚ ਲਾਗੂ ਹੋ ਗਿਆ, ਅਕਤੂਬਰ 2018 ਦੇ ਵਿੱਚ ਕੈਨੇਬਿਸ ਦੇ ਜਿਹੜਾ ਹੈਗਾ ਪੂਰੇ ਕੈਨੇਡਾ ਦੇ ਵਿੱਚ ਫੈਡਰਲ ਗਵਰਨਮੈਂਟ ਵੱਲੋਂ ਇਹਨੂੰ ਲਾਗੂ ਕਰ ਦਿੱਤਾ ਗਿਆ ਕਿ ਇਹ ਜਿਹੜਾ ਹੈਗਾ ਅਵੇਲੇਬਲ ਹੈਗਾ, ਲੀਗਲੀ ਅਵੇਲੇਬਲ ਹੈਗਾ। ਹੁਣ ਜਿਹੜਾ ਹੈਗਾ ਇਹਦਾ ਪ੍ਰੋਵਿੰਸ਼ੀਅਲ ਲੈਵਲ ਤੇ ਮਿਊਨਿਸਪਲ ਲੈਵਲ ਤੇ ਇਹਨੂੰ ਕਿੱਦਾਂ ਲਾਗੂ ਕਰਨਾ ਹੈਗਾ, ਜਾਂ ਜਿੱਦਾਂ ਓਨਟਾਰੀਓ ਨੇ ਪਹਿਲ ਚੱਕੀ ਹੈਗੀ ਆ ਉੱਥੇ ਕਈ ਜਗ੍ਹਾ ਤੇ ਆਲਰੇਡੀ ਜਿਹੜੀ ਹੈਗੀਆਂ ਇਹ ਜਿਹੜੀ ਹੈਗੀ ਕੈਨੇਬਿਸ ਜਿਹੜੀ ਹੈਗੀ ਆ ਆਊਟਲੈਟਸ ਹੈਗੀਆਂ ਉਹ ਲਾਗੂ ਹੋ ਚੁੱਕਾ ਹੈ। ਵੈਂਕੂਵਰ ਦੇ ਵਿੱਚ ਵੀ ਮੇਰੇ ਖਿਆਲ 1 ਜਾਂ 2 ਆਊਟਲੈਟਸ ਹੈਗੀਆਂ ਜਿਹੜੀਆਂ ਅਵੇਲੇਬਲ ਹੈਗੀਆਂ। ਲੀਗਲੀ ਜਿਹੜਾ ਕੈਨੇਬਿਸ ਦਾ ਜਿਹੜਾ ਯੂਸੇਜ ਹੈਗਾ ਉਹਦੇ ਬਾਰੇ ਵਿੱਚ ਉੱਥੇ ਇਨਫੋਰਮੇਸ਼ਨ ਵੀ ਹੁੰਦੀ ਆ ਤੇ ਉਹਨੂੰ ਕਿੱਦਾਂ ਯੂਜ਼ ਕਰਨਾ ਤੇ ਕਿਹੜੇ ਪ੍ਰੋਡਕਟਸ ਹੈਗੇ, ਉਹਨਾਂ ਦੀ ਡਿਫਰੈਂਟ ਟਾਈਪ ਦੀ ਜਿਹੜੀਆਂ ਸਟ੍ਰੇਨਸ ਹੈਗੀਆਂ ਉਹਦੇ ਬਾਰੇ ਵਿੱਚ ਵੀ ਇਨਫੋਰਮੇਸ਼ਨ ਤੁਹਾਨੂੰ ਉੱਥੋਂ ਮਿਲ ਜਾਂਦੀ ਹੈਗੀ ਆ। ਸਾਡੇ ਨਾਲ ਸ਼ੋਅ ਦੇ ਵਿੱਚ ਕਾਫੀ ਦੋਸਤਾਂ ਨੇ ਜੁਆਇਨ ਕੀਤਾ, ਅਸੀਂ ਉਹਨਾਂ ਦੇ ਨਾਂ ਲੈਣਾ ਚਾਹਾਂਗੇ। ਸਲੀਮ ਅਖਤਰ ਜੀ ਜਿਹੜੇ ਗਾਇਕਾਰ ਨੇ ਉਹਨਾਂ ਨੇ ਸਾਡੇ ਨਾਲ ਸ਼ੋਅ ਦੇ ਵਿੱਚ ਜੁਆਇਨ ਕੀਤਾ, ਅਸੀਂ ਉਹਨਾਂ ਦਾ ਸ਼ੋਅ ਦੇ ਵਿੱਚ ਬਹੁਤ ਸਵਾਗਤ ਕਰਦੇ ਹਾਂ। ਗੁਰਪ੍ਰੀਤ ਸਿੰਘ ਜੀ ਡ੍ਰੀਮਸ ਰੇਡੀਓ ਦੇ ਹੋਸਟ ਨੇ, ਉਹਨਾਂ ਦਾ ਵੀ ਸ਼ੋਅ ਦੇ ਵਿੱਚ ਬਹੁਤ ਸਵਾਗਤ ਹੈ। ਇਸ ਦੇ ਨਾਲ ਮਨਪ੍ਰੀਤ ਮਰੀਨਾ ਜੀ ਆਸਟ੍ਰੇਲੀਆ ਤੋਂ ਜੁਆਇਨ ਕੀਤਾ, ਇਹਨਾਂ ਦਾ ਵੀ ਸ਼ੋਅ ਦੇ ਵਿੱਚ ਬਹੁਤ ਵੈਲਕਮ ਕਰਦੇ ਹਾਂ। ਨਾਲ KM ਮਹੇਜ ਇਜ਼ ਵਾਚਿੰਗ ਫਰਮ ਵੈਂਕੂਵਰ ਸ਼ਹਿਰ ਤੋਂ, ਇਹਨਾਂ ਦਾ ਸ਼ੋਅ ਦੇ ਵਿੱਚ ਬਹੁਤ ਸਵਾਗਤ ਹੈ। ਸੁਖਜੀਤ ਵੇਟ ਲਿਫਟਰ, ਜੋਗਾ ਕੰਗ ਜੀ, ਅਭਿਸ਼ੇਕ ਦੁਬਾਲ, ਹਰਭਜਨ ਮਹੇਕ, ਕਮਲ ਔਜਲਾ ਜੀ ਇਜ਼ ਆਲਸੋ ਅ ਡ੍ਰੀਮਸ ਹੋਸਟ, ਇਹਨਾਂ ਦਾ ਸ਼ੋਅ ਵੀ ਤੁਸੀਂ ਦੇਖਿਆ ਕਰੋ। 4 ਤੋਂ 6 ਵਜੇ ਤੱਕ ਇਹ ਆਪਣਾ ਸ਼ੋਅ ਕਰਦੇ ਨੇ। ਗੁਰਦਾਵਰ ਮੱਟੂ ਜੀ, ਨਰੇਸ਼ ਕੁਮਾਰ ਖੁੰਦਲ ਜੀ ਦੀ ਜੇ ਗੱਲ ਕਰੀਏ, HPL ਜਿਹੜੀ ਹੈ ਲੀਗ ਇਹਨਾਂ ਨੇ ਚਲਾਈ ਹੈਗੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਕ੍ਰਿਕਟ ਦੇ ਬਾਰੇ 'ਚ ਜਿਹੜੇ ਜਾਗਰੂਕਤਾ ਪੈਦਾ ਕੀਤੀ ਹੈ ਤੇ ਨਸ਼ਾ ਖਤਮ ਕਰਨੇ ਦਾ ਇਹਨਾਂ ਨੇ ਜਿਹੜਾ ਇੱਕ ਬੇੜਾ ਚੱਕਿਆ ਹੈਗਾ
नरेश कुमार कुंदल जी मेरे बहुत अच्छे दोस्त भी ने सो आई रियली वांट टू अप्रीशिएट हिम फॉर इनिशिएटिंग समथिंग ਜਿਹੜਾ ਕਿ ਉੱਥੇ ਬਹੁਤ ਜ਼ਰੂਰਤ ਸੀਗੀ ਕਿ ਕਿੱਦਾਂ ਉੱਥੇ ਜਿਹੜਾ ਨਸ਼ਿਆਂ ਨੂੰ ਖਤਮ ਕਰਕੇ ਉੱਥੇ ਜਿਹੜਾ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ਾ ਦੀ ਰੋਕਥਾਮ ਤੇ ਉੱਪਰ ਲਾਇਆ ਜਾਵੇ ਐਫਰਟਸ ਲਾਈਆਂ ਜਾਣ ਤੇ ਜਿਹੜਾ ਹੈਗਾ ਨਿਆਣਿਆਂ ਨੂੰ ਤੇ ਕਿਡਸ ਨੂੰ ਅਡਲਟਸ ਨੂੰ ਜਿਹੜਾ ਹੈਗਾ ਸਪੋਰਟਸ ਵੱਲ ਨੂੰ ਲਿਆਤਾ ਜਾਵੇ ਤੇ ਗਵਰਨਮੈਂਟ ਦੀ ਜਿਹੜੀ ਉਹਨਾਂ ਨੂੰ ਬਹੁਤ ਸਪੋਰਟ ਮਿਲ ਰਹੀ ਹੈ ਨਰੇਸ਼ ਕੁਮਾਰ ਕੁੰਦਲ ਜੀ ਨੇ ਸਾਡੇ ਨਾਲ ਜੁਆਇਨ ਕੀਤਾ ਫੈਬਰੀਸੀਓ ਜੋ ਸਿਲਵਾ Melgar is watching. We welcome you, Fabrizio, on the show. And Anish Kumar ji is watching the show as well. ਤੁਹਾਡਾ ਵੀ show ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਗੱਲਬਾਤ ਆਪਾਂ ਕਰਾਂਗੇ ਅੱਜ ਕੈਨੇਬਿਸ ਦੀ ਬੜਾ ਹੀ ਇੱਕ ਗੰਭੀਰ ਟੌਪਿਕ ਵੀ ਹੈ ਬੜਾ ਇੰਪੋਰਟੈਂਟ ਟੌਪਿਕ ਵੀ ਹੈ ਕਿਉਂਕਿ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਇਹਦਾ ਮੈਡੀਸਿਨਲ ਯੂਜ਼ ਹੈਗਾ ਉਹਦੇ ਬਾਰੇ ਵਿੱਚ ਵੀ ਅਸੀਂ ਥੋੜੀ ਜੀ ਗੱਲਬਾਤ ਕਰਨਾ ਚਾਹਾਂਗੇ ਹੁਣ ਜਿਹੜਾ ਕੈਨੇਬਿਸ ਹੈਗਾ ਇਸ ਐਕਚੁਅਲੀ ਜਿਹੜਾ ਇਹ ਪਲਾਂਟ ਹੈਗਾ ਇਹਦੀ ਜੇ ਅਸੀਂ ਗੱਲ ਕਰੀਏ ਬੇਸਿਕ ਜਿਹੜਾ ਪਲਾਂਟ ਹੈਗਾ ਇਹ ਇੱਕ ਤਿੰਨ ਟਾਈਪ ਦੀ ਜਿਹੜੀਆਂ ਮੇਨ ਜਿਹੜੀਆਂ ਇਹਨਾਂ ਦੀ ਫੈਮਿਲੀ ਆਫ ਕੈਨੇਬਿਸ ਹੈਗੀ ਆ ਜਿਹੜੀ ਯੂਜ਼ ਕੀਤੀ ਜਾਂਦੀ ਆ ਇਸ ਫੀਲਡ ਦੇ ਵਿੱਚ ਇਸ ਮੈਡੀਸਨ ਦੇ ਵਿੱਚ ਜਾਂ ਪੇਨ ਰਿਲੀਵਿੰਗ ਦੇ ਵਿੱਚ ਜਿਹੜਾ ਕਿ ਗਵਰਨਮੈਂਟ ਵੱਲੋਂ ਆਥੋਰਾਈਜ਼ਡ ਹੈਗਾ ਉਹਦੇ ਵਿੱਚ ਜਿਹੜੀ ਪਹਿਲੀ ਸਟ੍ਰੇਨ ਹੈਗੀ ਆ ਉਹਨੂੰ ਕੈਨੇਬਿਸ ਸਟੀਵਾ ਕਹਿੰਦੇ ਨੇ ਤੇ ਦੂਜੀ ਹੈਗੀ ਹੈ ਕੈਨੇਬਿਸ ਇੰਡੀਕਾ ਤੇ ਤੀਜੀ ਹੈਗੀ ਕੈਨੇਬਿਸ ਰੁਦਰਾਲਿਸ ਇਹ ਜਿਹੜੀਆਂ ਤਿੰਨ ਸਟ੍ਰੇਨ ਹੈਗੀਆਂ ਬੜੀ ਕਾਮਨਲੀ ਜਿਹੜੀਆਂ ਯੂਜ਼ ਕੀਤੀਆਂ ਆਲਦੋ ਜਿਹੜਾ ਵੇਰੀਏਬਲ ਸਟ੍ਰੇਨਸ ਕਾਫੀ ਹੈਗੀਆਂ ਇਹਦੇ ਵਿੱਚ ਜਿਹੜੀਆਂ ਕੈਨੇਬਿਸ ਦੇ ਵਿੱਚ ਹੈਗੀਆਂ ਤੇ ਜਿਹੜਾ ਉਹਨਾਂ ਨੂੰ ਜਿਹੜਾ ਇਹਨਾਂ ਦੇ ਵਿੱਚ ਡਿਫਰੈਂਟ ਸਟ੍ਰੇਨਸ ਆਉਣੀਆਂ ਹੈਗੀਆਂ ਉਹਦੇ ਵਿੱਚ ਜਿਹੜਾ ਮੇਨ ਜਿਹੜਾ ਇਹਨਾਂ ਦਾ ਕੰਪੋਨੈਂਟ ਹੁੰਦਾ ਜਿਹੜਾ ਵੈਰੀ ਕਰ ਰਿਹਾ ਹੁੰਦਾ ਉਹ ਹੁੰਦਾ THC ਅਸੀਂ ਇਹਦੇ ਬਾਰੇ ਵਿੱਚ ਗੱਲ ਕਰਾਂਗੇ ਉਹਦੇ ਜਿਹੜਾ ਕੈਮੀਕਲ ਕਨਸਟੀਟਿਊਐਂਟਸ ਹੈਗਾ ਉਹਦੇ ਬਾਰੇ ਚ ਅਸੀਂ ਗੱਲਬਾਤ ਕਰਾਂਗੇ ਥੋੜੀ ਦੇਰ ਤਾਈਂ ਰੀਮਾ ਦੀ ਕਰੂਜ ਇਜ਼ ਵਾਚਿੰਗ Mr. Banger is watching and Gagandeep Singh is watching. We welcome everyone on the show. We're talking about cannabis and cannabis ਜਿਹੜਾ ਹੁਣ federal government ਨੇ ਜਿਹੜਾ ਲਿਆ ਕੇ ਹੁਣ ਇਹ ਜਿਹੜਾ regulation ਲੈ ਕੇ ਆਏ ਨੇ ਕਿ ਜੀ ਸਾਰੀ ਜਿਹੜੀ cannabis industry has to be regulated and is controlled by the federal authorized by the federal government to be like it's legal to be consuming cannabis in Canada. Now, what kind of impact we're looking at here, you know, we're looking at an industry which has grown from nothing to like 500% suddenly. We have companies, I have some data here, I'm going to mention that the companies, Kronos Group and Village Farm, two of the companies, they were they just, from last year, we're watching this news and they have doubled their growth to this year now. So you can see that the stocks in these certain companies, particularly related to cannabis, has grown tremendously. Their investment is going on crazily into it. What is cannabis? I mean, I'm sure everybody knows that cannabis, marijuana, weed, different type of names. But you know, what is the main purpose? Why is the government so want to regulate it? What's the necessity behind it? I guess one has to think about that. Why is there such a need? Although if we look at the US, which is a bigger country, so data wise, you know, we always compare it and look at the USA standards on our neighboring country as well. So globally in 2013, about 60,400 kilograms of cannabis was produced legally here and globally. So 60,400 kilograms was legally produced in 2013. And 182.5 million of cannabis users are worldwide listed. So 182.5 million we're looking at. Good and high number of users are there, listed users, which we're talking about. Now we also know that there are so many consumers who are not listed and they're not the regular users, but they are using cannabis. Now, cannabis, on the other hand, can produce certain effects. You know, if you're looking at the chemical effect and how it reacts to the body. So I will be using bilingual, I'll be using Punjabi as well so that our viewers can hear and understand that. So ਜਿਹੜਾ ਕੈਨੇਬਿਸ ਹੈਗਾ ਉਹਦੇ ਜਿਹੜੇ ਸਾਈਕੋਟਿਕ ਇਫੈਕਟਸ ਹੁੰਦੇ ਆ ਯੂ نو ਤੁਹਾਡੇ ਤੇ ਜਦੋਂ ਤੁਸੀਂ ਉਹਨੂੰ ਲੈਂਦੇ ਆ ਡਿਫਰੈਂਟ ਫਾਰਮਸ ਹੈਗੀਆਂ ਉਹਨੂੰ ਵੀ
smoke भी करते ने. I think there are drinks are coming out. There's so many different type of ways to take those things. ਜਿਹੜੇ ਇਫੈਕਟ ਹੈਗੇ ਕੈਨਾਬਿਸ ਦੇ, ਜਿਹੜੇ ਇਹਦੇ ਸਾਈਕੋਟਿਕ ਇਫੈਕਟ ਹੈਗਾ, ਉਹ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਪ੍ਰਾਇਮਰੀ ਸਾਈਕੋਟਿਕ ਇਫੈਕਟ ਜਿਹਨੂੰ ਜਿਹੜਾ ਉਹਨਾਂ ਨੇ ਇਹਨੂੰ ਡਿਵਾਈਡ ਕੀਤਾ ਹੈਗਾ, ਉਹਦੇ ਵਿੱਚ ਰਿਲੈਕਸੇਸ਼ਨ ਇੱਕ ਮੰਨਿਆ ਗਿਆ ਕਿ ਇਹਦੇ ਨਾਲ ਬੋਡੀ ਕਾਫੀ ਰਿਲੈਕਸ ਹੁੰਦੀ ਆ. ਐਂਡ ਦ ਸੈਕੰਡ ਇਜ਼ ਯੂਫੋਰੀਆ. ਜਿਹੜਾ ਯੂਫੋਰੀਆ ਪਾਰਟ ਹੈਗਾ ਉਹ THC ਜਿਹੜਾ ਇਹਦੇ ਵਿੱਚ ਹੁੰਦਾ ਆ ਕੰਪੋਨੈਂਟ. THC ਤੁਸੀਂ ਨੋਟ ਕਰੋਗੇ ਜਦੋਂ ਵੀ ਤੁਸੀਂ ਹੁਣ ਕੈਨਾਬਿਸ ਦੀ ਗੱਲਾਂ ਸੁਣੋਗੇ ਤੇ THC is always there. There is a THC word, they're gonna use it. And what is the THC? So if you look at THC, it is tetrahydrocannabinol. I may be pronouncing it right or wrong. So tetrahydrocannabinol. So this THC. So the amount of THC in it will differentiate or make it harder, lighter, medium, whatever it is. It does causes that impact in there. So when we are going to see the cannabis now, there is a different divisions. The way the federal government is looking at is there's a different type of licensing they have allowed it, to my understanding. I have seen it in the news that they're coming out is the medicinal use is there. Then there are certain pharmacies and certain companies are authorized to use it in a medicinal form. So the medicinal form is the measured doses that you're going to get it and prescribed by the physicians, and amount that you're going to be taking and the type of THC you're going to be taking is going to be listed on it, packaged just like medicine. So that form is a totally different type of group, different type of companies going to do that. It is not available probably on the local outlets, I'm sure, because this is pharmacy regulated, and this is something which is not heavily announced or in the news, but this is what it is. I believe Shoppers Drug Mart is one of the licensor to distribute this type of medicinal usage of cannabis. And the other ones, there's another companies are there as well. I believe Centric Health is another company that's doing that as well. On the distribution rights for cannabis. I could be wrong. Just verify it before you proceed on any of this information. Now, UN Narcotic Convention has a certain degree of application of law into this cannabis sale or its usage. So it's been used widely throughout the world. The UN Narcotic Convention applies to the cannabis sale worldwide. So whenever we look for any international standard, this is the type is listed by UN Narcotics Convention. Now cannabis, once it starts selling, I guess once the outlets start going on, the licensing of this goes on. ਦੁਕਾਨਾਂ ਖੁੱਲ ਜਾਣੀਆਂ ਹੈਗੀਆਂ ਸਾਰੇ ਪਾਸੇ. ਤੁਸੀਂ ਕੈਨਾਬਿਸ ਦੀ ਸੇਲ ਜਿਹੜੀ ਹੈਗੀ ਆ ਸ਼ੁਰੂ ਹੋ ਰੱਖੀ ਹੈਗੀ ਆ ਆਲਰੇਡੀ. ਤੇ ਆਈ ਥਿੰਕ ਕਲੋਨਾ ਵਿੱਚ ਵੀ ਇੱਕ ਸ਼ਾਪ ਹੈਗੀ ਆ, ਤੇ ਇੱਕ ਜਿਹੜੀ ਹੈਗੀ ਆਪਣੇ ਇੱਕ ਜਾਂ ਦੋ ਵੈਂਕੂਵਰ ਦੇ ਵਿੱਚ ਹੈਗੀਆਂ ਜਿਹੜੀਆਂ ਰੀਸੈਂਟਲੀ ਲੀਗਲਾਈਜ਼ਡ ਹੋਈਆਂ ਹੈਗੀਆਂ ਐਜ਼ ਐਨ ਆਊਟਲੈਟਸ ਜਿਹੜੀਆਂ ਕੈਨਾਬਿਸ ਦੇ ਉੱਪਰ ਹੈਗੀਆਂ. ਹੁਣ ਜਦੋਂ ਕੈਨਾਬਿਸ ਦੀ ਸੇਲ ਹੋ ਰਹੀ ਆ ਲੀਗਲੀ ਜਿਹੜੀ ਉਹ ਵਿਕਣੀ ਸ਼ੁਰੂ ਹੋ ਗਈ ਆ, ਤੇ ਇਹਦਾ ਜਿਹੜਾ ਇੰਪੈਕਟ ਹੈਗਾ, ਇਹਦਾ ਸਰਟਨ ਇੰਪੈਕਟ ਜਿਹੜਾ ਡੈਫੀਨੇਟਲੀ ਇਲੀਗਲ ਜਿਹੜਾ ਹੈਗਾ ਸੇਲ ਦੇ ਉੱਪਰ ਵੀ ਇਹਦਾ ਜਾਣਾ ਹੈਗਾ. ਹੁਣ ਗਵਰਨਮੈਂਟ ਦਾ ਜਿਹੜਾ ਐਂਗਲ ਹੈਗਾ, ਉਹਨਾਂ ਨੇ ਜਿਹੜੀ ਇਹ ਸੇਲ ਕਰਨੀ ਹੈਗੀ ਆ, ਉਹਨਾਂ ਨੂੰ ਪਤਾ ਸੀਗਾ ਇਹਦਾ ਯੂਸੇਜ ਥਰੂ ਆਊਟ ਕੈਨੇਡਾ ਅਮਰੀਕਾ 'ਚ ਹੋ ਰਿਹਾ ਹੈਗਾ ਔਰ ਕਾਫੀ ਹੋ ਰਿਹਾ ਹੈਗਾ. ਹੁਣ ਜਿਹੜਾ ਗਵਰਨਮੈਂਟ ਨੇ ਉਹਦੇ 'ਚ ਦੇਖਿਆ ਹੈਗਾ ਕਿ ਜਦ ਇਹਦੀ ਸੇਲ ਹੋ ਰਹੀ ਆ, ਜਦ ਇਹਦੀ ਯੂਸੇਜ ਹੋ ਰਿਹਾ, ਸਾਡਾ ਇਹਦੇ 'ਤੇ ਕੋਈ ਫਾਇਦਾ ਨਹੀਂ ਹੋ ਰਿਹਾ, ਸਾਨੂੰ ਕੋਈ ਟੈਕਸ ਨਹੀਂ ਮਿਲ ਰਿਹਾ, ਸਾਨੂੰ ਕੋਈ ਇਹਦਾ ਰੈਵਨਿਊ ਨਹੀਂ ਆ ਰਿਹਾ. ਨਾ ਜਦ ਇਹਦੀ ਸੇਲ ਹੋ ਰਹੀ ਆ, ਜਦ ਇਹਦੀ ਸੇਲ ਸ਼ੁਰੂ ਹੋਣੀ ਆ, ਇਹਦੀ ਬਕਾਇਦਾ ਲਾਇਸੈਂਸਿੰਗ ਸਟਾਰਟ ਹੋਣੀ ਆ, ਇਹ ਗਵਰਨਮੈਂਟ ਲਈ ਇੱਕ ਨਵਾਂ ਸਟਰੀਮ ਆਫ ਰੈਵਨਿਊ ਹੋ ਗਿਆ ਹੈ. ਉਹਨਾਂ ਦੇ ਕੋਲ ਐਕਸਟਰਾ ਇਨਕਮ ਆਉਣ ਦਾ ਇੱਕ ਨਵਾਂ ਜ਼ਰੀਆ ਵੀ ਬਣ ਗਿਆ ਹੈਗਾ, ਜਿੱਥੇ ਕਿ ਇਹਦੀ ਮੈਡੀਸਿਨਲ ਯੂਸੇਜ ਦੇ ਬਾਰੇ 'ਚ ਅਸੀਂ ਗੱਲ ਕਰਾਂਗੇ ਕਿ ਇਹ ਕਿੱਦਾਂ ਪੇਨ ਰਿਲੀਵਿੰਗ ਦੇ ਵਿੱਚ ਹੈਲਪ ਕਰਦਾ ਹੈਗਾ, ਤੇ ਉਹਦਾ ਜਿਹੜਾ ਅਮਾਊਂਟ ਹੈਗਾ ਉਹ ਫਿਕਸਡ ਯੂਸੇਜ ਜਿਹੜਾ ਉਹ ਮੈਡੀਕਲ ਪਰਪਸ ਜਿਹੜੀ ਸੇਲ ਹੈਗੀ ਆ, ਉਹਨੂੰ ਆਪਾਂ रिक्रिएशनल यूज ना कंफ्यूज नहीं करना हैगा. मैं बिल्कुल क्लैरिफाई करना चाहांगा कि दोनों यूज डिफरेंट ने. रिक्रिएशनल यूज डिफरेंट हैगा, मेडिसिनल यूज डिफरेंट हैगा. मेडिसिनल यूज दी डोसेज
ਬਿਲਕੁਲ ਉਸੇ ਤਰੀਕੇ ਨਾਲ ਆਉਂਦੀ ਆ ਜਿਸ ਤਰੀਕੇ ਨਾਲ ਤੁਸੀਂ ਮੈਡੀਸਨ ਲੈਂਦੇ ਹੋ। ਉਹਦਾ ਪ੍ਰੋਪਰ ਅਮਾਊਂਟ ਹੁੰਦਾ ਆ, ਉਹਦੇ ਵਿੱਚ ਪ੍ਰੋਪਰ ਲਿਸਟਿੰਗ ਹੁੰਦਾ ਕਿ ਕਿਹੜਾ ਪ੍ਰੋਡਕਟ ਇਹਦੇ 'ਚ ਕਿੰਨਾ ਸਟ੍ਰੇਨ ਹੈਗੀ ਆ ਤੇ ਕਿਹੜੇ ਯੂਸੇਜ ਲਈ ਹੁੰਦਾ ਆ। ਉਹ ਪ੍ਰੋਪਰਲੀ ਤੁਹਾਨੂੰ ਫਿਜ਼ੀਸ਼ੀਅਨ ਆਥੋਰਾਈਜ਼ਡ ਹੁੰਦੇ ਆ, ਉਹ ਤੁਸੀਂ ਯੂਜ਼ ਫਿਜ਼ੀਸ਼ੀਅਨ ਦੇ ਅੰਡਰ ਜਿਹੜੀ ਆ ਗਾਈਡੈਂਸ ਦੇ ਵਿੱਚ ਲੈਣਾ ਹੁੰਦਾ ਆ। ਹਾਲਾਂਕਿ ਜਿਹੜਾ ਰੀਕ੍ਰੀਏਸ਼ਨਲ ਯੂਜ਼ ਦਾ ਜਿਹੜਾ ਹੈਗਾ ਉਹ ਜਿਹੜੀ ਆ ਉਹਦੀ ਜਿਹੜੀ ਕੁਆਂਟੀਟੀ ਹੁੰਦੀ ਆ ਉਹਦੇ ਵਿੱਚ ਜਿਹੜਾ ਡਰੱਗ ਦੀ ਜਿਹੜੀ ਆ ਜਾਂ ਜਿਹਦੇ ਦਾ ਕੈਮੀਕਲ ਕੰਸਟੀਟਿਊਐਂਟ ਹੈਗੀ ਆ ਉਹ ਥੋੜੀ ਅਨਕੰਟਰੋਲਡ ਹੁੰਦੀ ਆ। ਇਸ ਕਰਕੇ ਜਿਹੜਾ ਮੈਡੀਸਨਲ ਨੂੰ ਅਸੀਂ ਰੀਕ੍ਰੀਏਸ਼ਨਲ ਯੂਜ਼ ਨਾਲ ਕਨਫਿਊਜ਼ ਨਹੀਂ ਕਰਨਾ ਹੈਗਾ। ਕੈਨੇਬਿਸ ਦੇ ਵਿੱਚ ਜਿਹੜਾ ਹੈਗਾ ਇਹ ਡਿਫਰੈਂਟ ਤੁਸੀਂ ਨੋਟਿਸ ਕਰੋਗੇ। ਤੇ ਕੈਨੇਬਿਸ ਦੀਆਂ ਮੈਂ ਦੱਸਿਆ ਕਿ 3 ਸਪੀਸੀਜ਼ ਹੈਗੀਆਂ ਜਿਹੜੀਆਂ ਕੈਨੇਬਿਸ ਪਲਾਂਟ ਹੁੰਦਾ ਆ। ਇਹਦੇ ਜਿਹੜੇ 3 ਜਿਹੜੇ ਹੈਗੇ ਆ ਇਹਨਾਂ ਦੇ ਜਿਹੜੀਆਂ ਮੇਨ ਜਿਹੜੇ ਸਪੀਸੀਜ਼ ਜਿਹੜੀ ਕੈਨੇਬਿਸ ਫੈਮਿਲੀ ਦੀਆਂ ਜਿਹੜੀਆਂ ਪ੍ਰੋਡਕਸ਼ਨ ਦੇ ਵਿੱਚ ਹੈਗੀਆਂ ਇਸ ਵੇਲੇ, ਉਹ ਕੈਨੇਬਿਸ ਸਟੀਵਾ, ਕੈਨੇਬਿਸ ਇੰਡੀਕਾ ਤੇ ਕੈਨੇਬਿਸ ਰੁਦਰਾਲਿਸ। ਇਹ ਜਿਹੜੀਆਂ 3 ਸਟ੍ਰੇਨਸ ਹੈਗੀਆਂ ਹੈਵੀਲੀ ਯੂਜ਼ ਹੁੰਦੀਆਂ ਹੈਗੀਆਂ। ਕੈਨੇਬਿਸ ਦੀ ਜੇ ਗੱਲ ਕਰੀਏ ਤੇ ਇਹਦੇ ਵਿੱਚ ਜਿਹੜਾ ਇੱਕ ਕੈਮੀਕਲ ਹੁੰਦਾ ਉਹਨੂੰ ਕੈਨਾਬਿਨੋਇਡਸ ਕਹਿੰਦੇ ਨੇ, ਵਿਚ ਪ੍ਰੋਡਿਊਸਸ ਅ ਨਿਊਟਰਲ ਐਂਡ ਫਿਜ਼ੀਕਲ ਇਫੈਕਟ ਵੈਨ ਕੰਜ਼ਿਊਮਡ। ਹੁਣ ਕਾਫੀ ਗੱਲਾਂ ਆਪਾਂ ਬਾਤ ਕਰਾਂਗੇ ਕਿ ਬਈ ਕੈਨੇਬਿਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਤੇ ਇਹਨੂੰ ਜਦੋਂ ਲੈਨੇ ਆ ਤੇ ਕਾਫੀ ਰਿਲੈਕਸ ਮਹਿਸੂਸ ਕਰਦੇ ਆ। ਹੁਣ ਇਹ ਵੀ ਜਿਹੜੀ ਹੈਗੀ ਸਟੱਡੀ ਆ ਚੁੱਕੀ ਹੈ ਕਿ ਇਹਦੇ ਜਿਹੜੇ ਹੈਗੇ ਆ ਜਿਹੜੇ ਫਾਈਨਲ ਸਾਈਕੋਟਿਕ ਇਫੈਕਟਸ ਹੈਗੇ ਆ ਉਹਨਾਂ ਵਿੱਚ ਜਿਹੜਾ ਆ ਇਨਕਰੀਜ਼ ਆਫ ਹਾਰਟ ਰੇਟ ਤੇ ਜਿਹੜਾ ਇਹ ਐਪੇਟਾਈਟ ਨੂੰ ਵੀ ਬਹੁਤ ਵਧਾ ਦਿੰਦਾ ਆ। ਤੇ ਇਟ ਇਜ਼ ਅ ਪ੍ਰੂਵਨ ਜਿਹੜਾ ਹੈਗਾ ਸਟੱਡੀਜ਼ ਹੈਗੀਆਂ ਇਹਦੇ ਚ ਹੋ ਚੁੱਕੀਆਂ ਹੈਗੀਆਂ, ਉਹਨਾਂ ਦੇ ਹਿਸਾਬ ਨਾਲ ਜਿਹੜਾ ਇਹ ਲਿਸਟਡ ਹੈਗਾ। ਤੇ ਜਿਹੜਾ ਆਪਾਂ ਨੂੰ ਜਿਹੜਾ ਹੈਗਾ ਕੈਨੇਬਿਸ ਦੀ ਜਦੋਂ ਵਰਤੋਂ ਕਰਨੀ ਹੈ ਜਾਂ ਯੂਸੇਜ ਕਰਨਾ ਹੈਗਾ, ਉਹ ਜਿਹੜਾ ਹੈਗਾ ਇਹਨਾਂ ਚੀਜ਼ਾਂ ਦੇ ਬਾਰੇ ਚ ਗਿਆਨ ਹੋਣਾ ਬਹੁਤ ਜ਼ਰੂਰੀ ਹੈਗਾ। ਅਸੀਂ ਗੱਲਬਾਤ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ। ਕੈਨੇਬਿਸ ਦੇ ਬਾਰੇ 'ਚ ਤੁਹਾਡਾ ਕੋਈ ਸਵਾਲ ਹੋਵੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ 604 498 1775 ਦੇ ਉੱਪਰ ਗੱਲ ਕਰ ਸਕਦੇ ਹਾਂ ਅਸੀਂ। Tom Edwards has joined us, Lakha B. Paromojara has joined, Lavneet Bangar, Vishal Kumar, Parveen Noor, and Danish Zanif has joined the show, and we welcome everyone on the show. We are talking about cannabis. What are your views about it? You can give me a call. We can put you on the show. We can talk about it. 604-498-1775. I'm going to take a break here. I'm just going to play a song, and then we're going to come back to it, the show, as we're going to be keeping you entertained here as well. So this song is coming out from Kent Kalir. Hopefully you like it. It's my favorite here. ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਇੱਕ ਤੇਰਾ ਪਿੰਡ, ਇੱਕ ਤੇਰਾ ਨਾਂ, ਇੱਕ ਤੇਰਾ ਪਿੰਡ, ਇੱਕ ਤੇਰਾ ਨਾਂ, ਦੋਨੋਂ ਨਹੀਂ ਭੁੱਲਦੇ। ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਦੂਰ ਕਿਵੇਂ ਰਹਿੰਦੇ ਆ, ਦੁੱਖ ਕਿਵੇਂ ਸਹਿੰਦੇ ਆ, ਤੂੰ ਸਾਨੂੰ ਖੜੀ ਦਿਸੇ ਜਿਹੜੇ ਰਾਵੀ ਪੈਂਦੇ ਆ। ਦੂਰ ਕਿਵੇਂ ਰਹਿੰਦੇ ਆ, ਦੁੱਖ ਕਿਵੇਂ ਸਹਿੰਦੇ ਆ, ਤੂੰ ਸਾਨੂੰ
ਡ੍ਰੀਮਸ ਰੇਡੀਓ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੇ ਸ਼ੋਅ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ ਅੱਜ ਕੈਨੇਬਿਸ ਦੇ ਬਾਰੇ 'ਚ। ਕੈਨੇਬਿਸ ਜਿਹੜਾ ਕਿ ਫੈਡਰਲ ਗਵਰਨਮੈਂਟ ਨੇ ਅਨਾਉਂਸ ਕੀਤਾ ਅਕਤੂਬਰ 17 2018 ਤੋਂ ਇਹਦਾ ਜਿਹੜਾ ਹੈਗਾ ਲੀਗਲੀ ਜਿਹੜੀ ਇਹਦੀ ਸੇਲ ਤੇ ਵਰਤੋਂ ਕੈਨੇਡਾ ਦੇ ਵਿੱਚ ਹੋ ਰਹੀ ਹੈਗੀ ਆ। ਅਸੀਂ ਉਹਦੇ ਬਾਰੇ 'ਚ ਗੱਲਬਾਤ ਕਰ ਰਹੇ ਹਾਂ। ਅਸੀਂ ਗੱਲਬਾਤ ਕਰ ਰਹੇ ਹਾਂ ਕਿ ਇਹਦਾ ਇੰਪੈਕਟ ਕਿਹੋ ਜਿਹਾ ਹੋਏਗਾ, ਕਿਉਂਕਿ ਕੁਝ ਮਿਊਨਿਸਪੈਲਿਟੀਆਂ ਕੁਝ ਪ੍ਰੋਵਿੰਸ ਲੈਵਲ ਤੇ ਵੀ ਇਹਦਾ ਜਿਹੜਾ ਹੈਗਾ ਇਹਦਾ ਕਿੱਦਾਂ ਅਪਲਾਈ ਕਰਨਾ ਹੈਗਾ, ਕਿੱਦਾਂ ਇਹਦੀ ਯੂਸੇਜ ਨੂੰ ਕੰਟਰੋਲ ਕਰਨਾ ਹੈਗਾ, ਉਹਦੇ ਵਿੱਚ ਹਲੇ ਵੀ ਡਿਸਕਸ਼ਨਸ ਜਿਹੜੀਆਂ ਹੈਗੀਆਂ ਖਤਮ ਨਹੀਂ ਹੋਈਆਂ ਹੈਗੀਆਂ। ਪ੍ਰੋਵਿੰਸ ਤੇ ਸ਼ਹਿਰ ਲੈਵਲ ਦੇ ਸ਼ਹਿਰਾਂ ਦੇ ਉੱਪਰ ਗੱਲ ਕਰੀਏ ਤੇ ਹਜੇ ਵੀ ਜਿਹੜਾ ਹੈਗਾ ਸ਼ਹਿਰਾਂ ਦੇ ਉੱਪਰ ਕੁਝ ਜਿਹੜੀ ਹੈਗੀ ਮਿਊਨਿਸਪੈਲਿਟੀਆਂ ਵੱਲੋਂ ਵੀ ਇਹਦੀ ਜਿਹੜੀ ਸਲਾਈਟ ਆਪੋਜੀਸ਼ਨ ਹੈਗੀ ਆ ਕਿ ਉਹ ਨਹੀਂ ਚਾਹੁੰਦੇ ਕਿ ਇਹਦਾ ਜਿਹੜਾ ਯੂਸੇਜ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਵਧੇ, ਪਰ ਔਨ ਦਾ ਅਦਰ ਹੈਂਡ ਜਿਹੜੀ ਗਵਰਨਮੈਂਟ ਦੀ ਇੰਡੀਕੇਸ਼ਨ ਹੈਗੀ ਆ ਉਹ ਚਾਹੁੰਦੇ ਨੇ ਕਿ ਜਿਹੜਾ ਹੈਗਾ ਇੱਕ ਕੰਟਰੋਲਡ ਰੂਪ ਦੇ ਵਿੱਚ ਆਵੇ ਤੇ ਜਿਹੜੀ ਇਹਦੀ ਵਰਤੋਂ ਹੈਗੀ ਆ ਉਹ ਕੰਟਰੋਲਡ ਹੋਵੇ, ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਇਹਦੀ ਯੂਸੇਜ ਕਿਸ ਤਰ੍ਹਾਂ ਦੀ ਹੈਗੀ ਆ, ਕਿਸ ਜਗ੍ਹਾ ਤੇ ਹੋ ਰਹੀ ਹੈਗੀ ਆ, ਤੇ ਜਿਹੜਾ ਇਹਦਾ ਇਲਿਸਿਟ ਟ੍ਰੇਡ ਹੈਗਾ ਉਹਦੇ ਤੇ ਰੋਕਥਾਮ ਲਾਈ ਜਾ ਸਕੇ। ਆਈ ਥਿੰਕ ਇਹਦਾ ਜਿਹੜਾ ਮੇਨ ਪਰਪਸ ਹੈਗਾ ਗਵਰਨਮੈਂਟ ਦਾ ਉਹ ਇਸ ਡਾਇਰੈਕਸ਼ਨ ਨੂੰ ਹੈਗਾ, ਨਾ ਕਿ ਜਿਹੜਾ ਹੈਗਾ ਇਹਦੀ ਜਿਹੜੀ ਆ ਵਰਤੋਂ ਵਧਾਉਣੇ ਦਾ ਹੈਗਾ। ਸੋ ਗੱਲਬਾਤ ਕਰ ਰਹੇ ਹਾਂ ਕੈਨੇਬਿਸ ਦੀ। ਦੋ ਅਸੀਂ ਇਸ ਵੇਲੇ ਐਡ ਲਾਵਾਂਗੇ ਕਿਉਂਕਿ ਐਡ ਦਾ ਸਮਾਂ ਹੋ ਚੁੱਕਾ ਆ, ਉਹਦੇ ਬਾਅਦ ਚ ਅਸੀਂ ਪਰਤ ਕੇ ਆਉਂਦੇ ਹਾਂ। ऑफिस और सुपना नहीं हकीकत है। बेस्ट लोकेलिटी से ਤੁਹਾਡੇ बजट ਨੂੰ देख के प्रॉपर्टी खरीदनी होवे या बेचनी होवे, सही बोलते बिना परेशानी तो फिर एक ही नाम याद रखो, अंकुर कौशल, जो कि काफी एक्सपीरियंस थे डेडिकेटेड रियल एस्टेट प्रोफेशनल ने सेंचुरी 21 कोस्टल रियल्टी लिमिटेड दे। आज ही कांटेक्ट करो 6048970006। ਤੁਸੀਂ ਈਮੇਲ ਵੀ ਕਰ ਸਕਦੇ ਹੋ ankur.kaushal@century21.ca। ਸੁਪਨੇ ਦੇਖੋ ਹੁਜ਼ੂਰ, ਅੰकुर कौशल जी ਪੂਰੇ ਕਰਨਗੇ ਜ਼ਰੂਰ। ਬਸੰਤ ਮੋਟਰਸ ਵਾਲੇ ਪਿਛਲੇ 26 ਸਾਲਾਂ ਤੋਂ ਲੋਕਾਂ ਨੂੰ ਗੱਡੀਆਂ ਦੇ ਮਾਲਕ ਬਣਾਉਂਦੇ ਆ ਰਹੇ ਹਨ। ਪੀਆਰ ਹੋਵੇ ਜਾਂ ਕਰਦਾ ਪੜ੍ਹਾਈ, ਨਵਾਂ ਹੋਵੇ ਜਾਂ ਨਵੀਂ ਆਈ, ਇਨਕਮ ਹੋਵੇ ਘੱਟ ਤੇ ਬੈਂਕਾਂ ਵਾਲੇ ਕਹਿਣ ਪਿੱਛੇ ਹਟ, ਕਿਸ਼ਤ ਵੱਧ ਹੋਵੇ ਉਹ ਵੀ ਘਟਾਉਂਦੇ ਹਨ। ਕਮਿਊਨਿਟੀ ਦੇ ਹਰ ਨੇਕ ਕੰਮ ਵਿੱਚ ਦਿਲ ਖੋਲ ਕੇ ਯੋਗਦਾਨ ਪਾਉਂਦੇ ਹਨ। ਕਾਰ ਲੈਣੀ ਹੈ ਜਾਂ ਐਸਯੂਵੀ, ਡੋਮੈਸਟਿਕ ਲੈਣੀ ਹੈ ਜਾਂ ਲੈਣੀ ਹੈ ਇੰਪੋਰਟਡ ਕਾਰ, ਬਸੰਤ ਮੋਟਰ ਤੇ ਅੱਖਾਂ ਰਹਿ ਜਾਣਗੀਆਂ ਖੁੱਲੀਆਂ ਵੇਖ ਕੇ 450 ਗੱਡੀਆਂ ਦੀ ਡਾਰ। ਕਾਫੀ ਪੈਨ ਚੱਕੋ ਤੇ ਪਤਾ ਨੋਟ ਕਰੋ 16315 ਫਰੇਜ਼ਰ ਹਾਈਵੇ ਸਟਰੀ। ਫੋਨ ਨੰਬਰ ਨਾ ਭੁੱਲਿਓ 6045727880। ਬਸੰਤ ਮੋਟਰਸ। ਮੈਨੂੰ 9 ਲੱਖਾਂ ਮੰਗਵਾ ਦੇਵੇ ਓ ਸਈਆ ਦੀਵਾਨੇ, ਤੈਨੂੰ 9 ਲੱਖਾਂ ਮੈਂ ਲੈਦਾ ਨੀ ਜੇ ਗੱਲ ਮੇਰੀ ਤੂੰ ਮੰਨੇ। ਕਿਹੜੀ ਗੱਲ? ਬਸ ਨਾਲ ਮੇਰੇ ਤੂੰ ਚੱਲ। ਕਿੱਥੇ? ਭਰਤ ਜੁਐਲਰਸ, ਕਿਉਂਕਿ ਮੇਰੀ ਹੀਰ ਨੂੰ ਚਾਂਚਨ ਉਹੀ ਲਾ ਸਕਦੇ ਨੇ। ਭਰਤ ਜੁਐਲਰਸ ਔਰਤਾਂ ਦੇ ਸ਼ਿੰਗਾਰ ਤੇ ਮਰਦਾਂ ਦੇ ਫੈਸ਼ਨ ਲਈ ਵਨ ਸੁਵੰਨੇ ਗਹਿਣੇ ਲੈਣ ਲਈ ਇੱਕੋ ਇੱਕ ਨਾਮ ਭਰਤ ਜੁਐਲਰਸ, ਜਿੱਥੇ ਅਵੇਲੇਬਲ ਨੇ ਸੋਨੇ, ਚਾਂਦੀ, ਹੀਰੇ ਦੇ ਲੇਟੈਸਟ ਫੈਸ਼ਨੇਬਲ ਗਹਿਣੇ। ਭਰਤ ਜੁਐਲਰਸ, ਯੂਨਿਟ ਨੰਬਰ 155 8120 128 ਸਟਰੀਟ, ਸਰੀ। ਅੱਜ ਹੀ ਕੰਟੈਕਟ ਕਰੋ 6045931111। ਯਾਦ ਰਹੇਗਾ ਨਾ, ਭਰਤ ਜੁਐਲਰਸ। ਜੀ ਹਾਂ ਦੋਸਤੋ, ਲੀਗਲਾਈਜੇਸ਼ਨ ਆਫ ਕੈਨੇਬਿਸ ਅਸੀਂ ਗੱਲਬਾਤ ਕਰ ਰਹੇ ਹਾਂ ਅੱਜ ਕੈਨੇਬਿਸ ਦੇ ਬਾਰੇ ਵਿੱਚ। ਕੈਨੇਬਿਸ ਦਾ ਜਿਹੜਾ ਯੂਸੇਜ ਹੈਗਾ ਕੈਨੇਡਾ ਦੇ ਵਿੱਚ ਲੀਗਲਾਈਜੇਸ਼ਨ ਦੇ ਨਾਲ ਵਧੇਗਾ ਕਿ ਘਟੇਗਾ, ਕਿ ਉਹਦੀ ਜਿਹੜੀ ਹੈ ਕਿਸ ਤਰੀਕੇ ਦਾ ਇੰਪੈਕਟ ਉਹਦੀ ਕੈਨੇਡੀਅਨ ਇਕਨੋਮੀ ਤੇ ਪੈ ਸਕਦਾ ਹੈਗਾ। ਅਕਤੂਬਰ 17 2018 ਦੇ ਵਿੱਚ ਜਿਹੜਾ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਆਨਰੇਬਲ ਸਾਡੇ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਇਹ ਅਨਾਉਂਸ ਕੀਤਾ ਗਿਆ ਕਿ ਜਿਹੜਾ ਆ ਲੀਗਲਾਈਜ਼ਡ ਹੁਣ ਮੈਰੀਜੁਆਨਾ ਜਿਹੜੀ ਹੈਗੀ ਹੈ ਕੈਨੇਬਿਸ ਜਾਂ ਵੀਡ ਜਿਹਨੂੰ ਪਾਪੂਲਰਲੀ ਕਿਹਾ ਜਾਂਦਾ ਆ, ਉਹਦਾ ਕੈਨੇਡਾ ਦੇ ਵਿੱਚ ਵਰਤੋਂ ਜਿਹੜੀ ਹੈਗੀ ਲੀਗਲ ਹੋ ਚੁੱਕੀ ਹੈ। ਹੁਣ ਕਾਫੀ ਕੰਪਨੀਆਂ ਜਿਹੜੀਆਂ ਹੈਗੀਆਂ ਇਸ ਵੇਲੇ ਫੀਲਡ ਦੇ ਵਿੱਚ ਆ ਚੁੱਕੀਆਂ ਹੈਗੀਆਂ। ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਜਿਹੜੀ ਆ ਇਹਦੀ ਪਲਾਂਟ ਦੀ ਜਿਹੜੀ ਹੈਗੀ ਆ ਲਾਗਤ ਜਿਹੜੀ ਹੈ ਲਾਉਣਾ ਇਹਨਾਂ ਨੂੰ, ਤੇ ਇਹਦੇ ਵਿੱਚ ਜਿਹੜਾ ਇਨਵੈਸਟਮੈਂਟ ਬਹੁਤ ਜ਼ਿਆਦਾ ਇਸ ਵੇਲੇ ਹੋ ਚੁੱਕੀ ਆ। ਤੇ ਹਜੇ ਜਿਹੜੇ ਨੋਟਿਸ 'ਚ ਆ ਰਿਹਾ ਹੈਗਾ ਕਿ ਜਿਹੜੀਆਂ ਗਵਰਨਮੈਂਟ ਦੀਆਂ ਜਿਹੜੀਆਂ ਵੀ ਲੀਗਲ ਆਊਟਲੈਟਸ ਹਜੇ ਖੁੱਲੀਆਂ ਹੈਗੀਆਂ ਕੈਨੇਬਿਸ ਦੇ ਲਈ, ਉਹ ਆਪਣੀਆਂ ਜਿਹੜੀਆਂ ਜ਼ਰੂਰਤ ਨੂੰ ਪੂਰਾ ਨਹੀਂ ਕਰ ਪਾ ਰਹੀਆਂ। ਇਹਨੂੰ ਮੈਂ ਇੱਦਾਂ ਦੱਸਾਂ ਕਿ ਜਿਹੜੇ ਹੈਗੇ ਉਹਨਾਂ ਦੇ ਜਿਹੜੇ ਸਟੋਰਸ ਖੁੱਲ੍ਹੇ ਨੇ ਉਹ ਹਜੇ ਪੂਰੇ ਨਹੀਂ ਨੇ, ਕਿਉਂਕਿ ਇੱਥੇ ਵੈਂਕੂਵਰ ਦੇ ਵਿੱਚ ਐਡਾ ਵੱਡਾ ਸ਼ਹਿਰ ਹੈਗਾ, ਇਹਦੇ 'ਚ 1 ਜਾਂ 2 ਲੀਗਲ ਆਊਟਲੈਟਸ ਨੇ ਤੇ ਇੱਕ ਕਲੋਨਾ 'ਚ ਹੈਗੀ ਆ। ਇਟਸ ਨਾਟ ਦ ਰਾਈਟ
amount of stores in BC. So they need to increase that the level of stores if they want to catch on, or if they want to stop the illicit trade and bear the proper fruits of the legalization of cannabis. So they have to look into that, how they're going to do that, what are the kind of intergovernment relations that needs to be established, needs to be happening, needs to happen. So the government ਜਿਹੜਾ ਹੈਗਾ BC ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਇੱਥੇ ਜਿਹੜਾ ਹੈਗਾ ਜਿੱਦਾਂ ਕੈਨੇਬਿਸ ਦਾ ਜਿਹੜਾ ਯੂਸੇਜ ਹੈਗਾ ਕਾਫੀ ਹੈਗਾ, ਤੇ ਇਹਦਾ ਜਿਹੜੀ ਇਹਦੀ ਅਵੇਲੇਬਿਲਿਟੀ ਹੈਗੀ ਆ, ਕਹਿਣਾ ਚਾਹੀਦਾ ਜਿਹੜੀ ਸਟੋਰਾਂ ਦੇ ਵਿੱਚ, ਉਹਨਾਂ ਦੇ ਲੀਗਲ ਸਟੋਰਾਂ ਦੇ ਵਿੱਚ ਉਹਦੀ ਜਿਹੜੀ ਅਵੇਲੇਬਿਲਿਟੀ ਹਜੇ ਬਹੁਤ ਘੱਟ ਹੈਗੀ ਆ, ਤੇ ਜਿਹੜਾ ਉਹਦਾ ਯੂਸੇਜ ਬਹੁਤ ਜ਼ਿਆਦਾ ਹੈਗੀ। ਸਪਲਾਈ ਡਿਮਾਂਡ ਜਿਹੜਾ ਹੈਗਾ ਹਜੇ ਮੈਚ ਨਹੀਂ ਕਰ ਰਿਹਾ, ਤੇ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਇਹਦਾ ਜਿਹੜਾ ਹੈਗਾ ਪ੍ਰੋਪਰ ਜਿਹੜੀ ਯੂਸੇਜ ਵੱਲ ਗਵਰਨਮੈਂਟ ਦਾ ਧਿਆਨ ਆ ਜਾਵੇ, ਅਸੀਂ ਚਾਹੁੰਦੇ ਹਾਂ। ਤੇ ਦੂਸਰੀ ਅਸੀਂ ਗੱਲਬਾਤ ਕਰਾਂਗੇ ਕਿ ਜਿਹੜੀ ਲੀਗਲਾਈਜੇਸ਼ਨ ਆਫ ਕੈਨੇਬਿਸ ਹੋਈ ਹੈਗੀ ਆ, ਇਹਦੇ ਨਾਲ ਜਿਹੜੇ ਆ ਕੁਝ ਹੋਰ ਬਿਜ਼ਨਸਿਸ ਵੀ ਨਵੇਂ ਦੇਖਣ 'ਚ ਆਏ ਹੈਗੇ ਆ। ਮੈਂ ਜਿਹੜਾ ਹੈਗਾ ਬੜਾ ਸਰਪ੍ਰਾਈਜ਼ ਸੀਗਾ ਕਿ ਜਿਹੜਾ ਇਹਦੇ ਵਿੱਚ ਇੱਕ ਕੰਪਨੀ ਹੈਗੀ ਆ ਟੋਰਾਂਟੋ ਟੋਕ ਟੂਰਸ, ਜਿਹੜੇ ਕਿ ਕੈਨੇਬਿਸ ਦੇ ਜਿਹੜੇ ਯੂਜ਼ਰਸ ਵਰਲਡ ਵਾਈਡ ਨੇ, ਜਿੱਥੇ ਕਿ ਹੁਣ ਮੰਨ ਲਓ ਕੁਝ ਕੰਟਰੀਆਂ ਦੇ ਵਿੱਚ ਉਹ ਲੀਗਲ ਨਹੀਂ ਹੈਗੀ ਜਾਂ ਕੁਝ ਜਗ੍ਹਾ ਉਹਦੀ ਜਿਹੜੀ ਅਵੇਲੇਬਿਲਿਟੀ ਘੱਟ ਹੈਗੀ ਹੈ ਜਾਂ ਨਹੀਂ ਮਿਲਦੀ ਹੈਗੀ, ਉਹਨਾਂ ਨੇ ਜਿਹੜਾ ਹੈਗਾ ਇਹਦੇ ਲਈ ਟਰੈਵਲ ਤੇ ਟੂਰਿਜ਼ਮ ਦਾ ਵੀ ਇੱਕ ਜਿਹੜਾ ਹੈਗਾ ਵਪਾਰ ਚਲਾਇਆ ਹੈਗਾ। ਇਹਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇੱਥੇ ਬਕਾਇਦਾ ਇਸ ਟੂਰਿਜ਼ਮ ਦੇ ਉੱਪਰ ਤੌਰ ਦੇ ਉੱਪਰ ਲੈ ਕੇ ਆਉਂਦੇ ਨੇ, ਤੇ ਉਹਦੇ ਬਾਅਦ 'ਚ ਤੁਹਾਨੂੰ ਪ੍ਰੋਵਾਈਡ ਕਰਦੇ ਨੇ ਕੈਨੇਬਿਸ ਇਨ ਡਿਫਰੈਂਟ ਇੰਜੋਇਮੈਂਟ ਰੇਟਸ ਦੇ ਉੱਪਰ, ਤੁਹਾਨੂੰ ਜਿਹੜਾ ਉਹਦੀ ਯੂਸੇਜ ਜਿਹੜੀ ਹੈਗੀ ਆ ਉਹ ਮਿਲਦੀ ਹੈਗੀ ਆ। ਜਿਹੜੀਆਂ ਹੁਣ ਉਹਦੇ ਵਿੱਚ ਸਪੈਸ਼ਲੀ ਜਿਹੜੀ ਟੋਰਾਂਟੋ ਟੋਕ ਟੂਰਸ ਜਿਹੜਾ ਮੈਂ ਸਰਵੇ ਕੀਤਾ ਇੰਟਰਨੈਟ ਦੇ ਉੱਪਰ, ਇਹ ਕੈਟਰ ਕਰਦੇ ਨੇ ਕਿ ਜਿਹੜੇ ਕੈਨੇਡੀਅਨਸ ਹੈਗੇ ਇਨ ਦ ਏਜ ਗਰੁੱਪ ਵਿਚ ਇਜ਼ ਲੀਗਲ ਟੂ ਕੰਜ਼ਿਊਮ ਕੈਨੇਬਿਸ, ਉਹਨਾਂ ਨੂੰ ਟਾਰਗੇਟ ਕਰਦੇ ਨੇ, ਜਾਂ ਟੂਰਿਸਟ ਜਿਹੜੇ ਨੇ ਕੈਨੇਬਿਸ ਟੂਰ ਕਰਨਾ ਚਾਹੁੰਦੇ ਨੇ ਉਹਨਾਂ ਦੇ ਲਈ ਉਹਨਾਂ ਨੂੰ ਇਹ ਟੂਰ ਕਰਾਉਂਦੇ ਨੇ, ਜਿਹਦੇ ਵਿੱਚ ਲਿਮੋ ਰਾਈਡਸ ਆਫਰ ਕਰਦੇ ਨੇ, ਜੁਆਇੰਟਸ ਵੀ ਇਹਦੇ ਵਿੱਚ ਇਨਕਲੂਡਡ ਹੁੰਦਾ, ਸ਼ੂਸ਼ੀ ਰੋਲਿੰਗ ਕਲਾਸਿਸ ਹੈਗੀਆਂ, ਤੇ ਜਿਹੜੀ ਇੱਕ ਮੈਂ ਸਰਪ੍ਰਾਈਜ਼ ਹੋਇਆ ਦੇਖ ਕੇ ਕਿ ਕੈਨੇਬਿਸ ਯੋਗਾ ਇੱਕ ਨਵੀਂ ਚੀਜ਼ ਜਿਹੜੀ ਦੇਖਣ 'ਚ ਮਿਲੀ ਹੈਗੀ ਆ ਕਿ ਕੈਨੇਬਿਸ ਦਾ ਯੂਜ਼ ਕਰਕੇ ਜਿਹੜਾ ਯੋਗਾ ਵੱਲ ਨੂੰ ਜਾਣਾ ਉਹ ਵੀ ਜਿਹੜਾ ਹੈਗਾ ਇਹ ਇੰਟਰੋਡਿਊਸ ਕੀਤਾ ਗਿਆ ਹੈਗਾ। ਹੁਣ ਇਹ ਜੇ ਕੈਨੇਬਿਸ ਦਾ ਹੈਗਾ ਜਿਹੜਾ ਇਹਦਾ ਯੂਸੇਜ ਹੈਗਾ, ਇਹਦੇ ਨਾਲ ਰਿਲੈਕਸੇਸ਼ਨ ਮਿਲਦੀ ਆ ਜਾਂ ਇਹਦਾ ਪੇਨ ਰਿਲੀਵਿੰਗ ਦੇ ਵਿੱਚ ਕੀ ਰੋਲ ਹੈਗਾ, ਉਹਦੇ ਬਾਰੇ ਵਿੱਚ ਵੀ ਜਿਹੜਾ ਸਾਡਾ ਧਿਆਨ ਤੁਹਾਡਾ ਲਿਆਉਣਾ ਜ਼ਰੂਰੀ ਹੈ। ਕੀਮੋਥੈਰੇਪੀ ਦੇ ਜਿਹੜੇ ਪੇਸ਼ੈਂਟ ਹੁੰਦੇ, ਕੈਂਸਰ ਤੋਂ ਜਿਹੜੇ ਪੀੜਿਤ ਹੁੰਦੇ ਨੇ, ਜਦੋਂ ਉਹ ਕੀਮੋਥੈਰੇਪੀ ਹੁੰਦੀ ਹੈ ਤਾਂ ਕਾਫੀ ਬੋਡੀ ਦੇ ਵਿੱਚ ਚੇਂਜਸ ਆ ਜਾਂਦੇ ਨੇ, ਜਿਹਦੇ ਵਿੱਚ ਕਿ ਹੇਅਰ ਲਾਸ ਸ਼ੁਰੂ ਹੋ ਜਾਂਦਾ ਆ, ਪਰਟੀਕੂਲਰਲੀ ਤੁਹਾਡੇ ਐਪੇਟਾਈਟ ਬਹੁਤ ਘਟ ਜਾਂਦੀ ਆ, ਵੀਕਨੈਸ ਬਹੁਤ ਆ ਜਾਂਦੀ ਆ ਬੋਡੀ ਦੇ ਵਿੱਚ, ਜਿਹੜੀ ਕੀਮੋਥੈਰੇਪੀ ਦਾ ਇਫੈਕਟ ਹੁੰਦਾ ਆ। ਤੇ ਇਹ ਤੋਂ ਜਿਹੜੀ ਪੇਨ ਹੁੰਦੀ ਆ ਉਹਦੇ ਤੋਂ ਜਿਹੜਾ ਛੁਟਕਾਰਾ ਪਾਉਣ ਲਈ ਕੈਨੇਬਿਸ ਦਾ ਯੂਜ਼ ਜਿਹੜਾ ਹੈਗਾ, ਇਹਦਾ ਜਿਹੜਾ ਯੂਸੇਜ ਹੈਗਾ ਉਹ ਕਾਫੀ ਵਧੀਆ ਮੰਨਿਆ ਗਿਆ ਹੈਗਾ। ਤੇ ਇਸ ਪੱਖੋਂ ਜਿਹੜਾ ਹੈਗਾ ਕੈਨੇਬਿਸ ਦੀ ਜੇ ਅਸੀਂ ਕਹੀਏ ਕਿ ਇਹਦਾ ਅਵੇਲੇਬਿਲਿਟੀ ਹੋ ਜਾਣਾ, ਇਹਦਾ ਜਿਹੜਾ ਲੀਗਲਾਈਜ਼ਡ ਹੋ ਜਾਣਾ, ਮੈਂ ਸਮਝਦਾ ਇਹ ਵਧੀਆ ਹੈਗਾ, ਕਿਉਂਕਿ ਇਨ ਦ ਸੈਂਸ ਕਿ ਉਹ ਜਿਹੜੇ ਪੇਨ ਤੋਂ ਜਿਹੜੇ ਉਸ ਟਿਪੀਕਲ ਟਾਈਪ ਦੀ ਜਿਹੜੀ ਪੇਨ ਹੁੰਦੀ ਸੀਗੀ ਉਹ ਤੋਂ ਜਿਹੜਾ ਛੁਟਕਾਰਾ ਪਾਉਣ ਦਾ ਇੱਕ ਕਾਫੀ ਜਿਹੜਾ ਈਜ਼ੀ ਮੈਥਡ ਹੈਗਾ ਇਹ। ਅਤੇ ਇਹਦਾ ਜਿਹੜਾ ਮੈਡੀਸਨਲ ਯੂਜ਼ ਜਿਹੜਾ ਹੈਗਾ, ਮੈਂ ਪਹਿਲਾਂ ਵੀ ਗੱਲ ਕੀਤੀ, ਤੇ ਮੈਡੀਸਨ ਤੇ ਰੀਕ੍ਰੀਏਸ਼ਨਲ ਯੂਜ਼ ਦੋਨੇ ਯੂਜ਼ ਡਿਫਰੈਂਟ ਨੇ। ਜਿਹੜਾ ਮੈਡੀਸਨ ਯੂਜ਼ ਹੋ ਗਿਆ, ਮੈਡੀਕਲੀ ਜਿਹੜਾ ਜਦੋਂ ਕੈਨੇਬਿਸ ਯੂਜ਼ ਹੋਣੀ ਆ, ਇਹਦਾ ਪ੍ਰੋਪਰ ਜਿਹੜਾ ਅਮਾਊਂਟ ਹੁੰਦਾ ਆ ਉਹ ਪ੍ਰੋਪਰਲੀ ਮੇਜ਼ਰਡ ਹੁੰਦਾ, ਤੇ ਜਸਟ ਕਮਸ ਲਾਈਕ ਦ ਮੈਡੀਸਨ that you normally take. So their packaging is available for that, and its distribution is happens in such a way that you get the proper dose that is needed for you. Now cannabis is also used to increase appetite. Now ਜਿੱਦਾਂ ਤੁਸੀਂ ਕਈ ਵਾਰੀ ਸੁਣਿਆ ਹੀ ਹੋਣਾ, ਆਪਣੇ GK ਬਸਰਾ ਜੀ has joined the show, ਅਸੀਂ ਤੁਹਾਡਾ ਸ਼ੋਅ ਦੇ ਵਿੱਚ ਬਹੁਤ ਸਵਾਗਤ ਕਰਦੇ ਹਾਂ। ਦਲਜੀਤ ਸਿੰਘ ਟੁੱਟ ਜੀ is joined, ਇਹਦੇ ਨਾਲ ਨਮੀ ਬਰਾਰ, ਏਕਮਜੀਤ ਸਿੰਘ, ਅਵਿਨਾਸ਼ ਕੁਮਾਰ ਜੀ, ਪਟੇਲ ਹਰਸ਼ਲ, ਜ਼ਾਹਰਾ ਹਬੀਬ, ਸੁਦੈਤ ਕਸਿਲੋ, ਸੁਖਪ੍ਰੀਤ ਨਰੂਲਾ ਜੀ, ਐਂਡ ਮਨਿੰਦਰ ਠਿੰਡ। ਮੈਂ ਤੁਹਾਡਾ ਸਾਰਿਆਂ ਦਾ ਸ਼ੋਅ ਦੇ ਵਿੱਚ ਬਹੁਤ ਵੈਲਕਮ ਕਰਦਾ। ਆਈ ਵੈਲਕਮ ਐਵਰੀਵਨ ਔਨ ਦ ਸ਼ੋਅ। ਵੀ ਆਰ ਟਾਕਿੰਗ ਅਬਾਊਟ ਕੈਨੇਬਿਸ, ਤੇ ਤੁਹਾਡਾ ਕੀ ਇਹਦੇ ਬਾਰੇ ਵਿੱਚ ਵਿਊ ਹੈਗਾ,
ਜ਼ਰੂਰ ਕਾਲ ਕਰੋ ਜੇ ਤੁਹਾਡੇ ਕੋਲ ਸਮਾਂ ਹੈ, ਜੇ ਤੁਸੀਂ ਘਰ ਬੈਠੇ ਹੋ ਜਾਂ ਤੁਸੀਂ ਡਰਾਈਵ ਨਹੀਂ ਕਰ ਰਹੇ ਐਂਡ ਯੂ ਹੈਵ ਦ ਟਾਈਮ, ਗਿਵ ਅਸ ਅ ਕਾਲ ਐਂਡ ਵਾਟਸ ਯੂਰ ਵਿਊ 6044981775. Victor Obosi has joined the show. We're talking about cannabis, Victor. So the usage of cannabis is the type of cannabis distribution that's going to happen is recreational use versus medicinal use. The medicinal use is a proper dosage that is going to come in. Recreational use, on the other hand, is an uncontrolled form, which is not measured as such. The important ingredient in cannabis and the three strains that is commonly used, I already mentioned that, but the THC component is something that to look for, and that kind of drives the hallucination effect and whatnot. So the cannabis, on the other hand, we looked at in US about 100 million Americans have tried cannabis. That's just a survey coming out a couple of years ago. So how many people have used cannabis? In US alone, about 100 million Americans have tried cannabis. The effect of cannabis on the primary psychotic effects is relaxation and euphoria. And the euphoria part is from THC. Secondary psycho effects is philosophical thinking and metacognition and introspection. Now, ਜਦੋਂ ਅਸੀਂ ਕਹਿੰਦੇ philosophical thinking ਤੇ ਜਦੋਂ ਜਿਹੜਾ secondary psychotic effect ਹੈਗਾ, ਹੁਣ ਕਹਿਣਾ ਚਾਹੀਦਾ ਕਿ ਜਿੱਦਾਂ ਤੁਸੀਂ ਯਾਦਾਂ ਵੱਲ ਨੂੰ ਚਲੇ ਜਾਂਦੇ ਆ ਜਾਂ ਤੁਸੀਂ ਕਾਫੀ ਸ਼ੇਰੋ ਸ਼ਾਇਰੀ ਵੱਲ ਨੂੰ ਚਲੇ ਜਾਓਗੇ, ਸਮਥਿੰਗ ਕਿ ਤੁਹਾਡੀ ਥਾਟ ਪ੍ਰੋਸੈਸ ਹੈਗੀ ਹੈ ਜਿਹੜੀ ਆ ਉਹ ਡਿਫਰੈਂਟ ਮੋਡ ਵਿੱਚ ਚਲੇ ਜਾਂਦੀ ਆ ਜਦੋਂ ਤੁਸੀਂ ਕੈਨੇਬਿਸ ਦਾ ਇੱਕ ਅਮਾਊਂਟ ਲੈਂਦੇ ਆ, ਇੱਕ ਜਿਹੜੀ ਹੈਗੀ ਡਿਗਰੀ ਨੂੰ ਤੁਸੀਂ ਕ੍ਰਾਸ ਕਰ ਜਾਂਦੇ ਆ। ਸੈਕੰਡਰੀ ਜਿਹੜਾ ਸਾਈਕੋਟਿਕ ਇਫੈਕਟ ਹੈਗਾ ਉਹ ਓਬਜ਼ਰਵ ਕੀਤਾ ਗਿਆ ਹੈਗਾ। ਜਿਹੜੇ ਜਿੱਥੋਂ ਮੈਂ ਕੰਸਰਨਡ ਸੀਗਾ ਉਹ ਹੈ ਫਾਈਨਲੀ ਜਿਹੜਾ ਫਾਈਨਲ ਸਾਈਕੋਟਿਕ ਇਫੈਕਟ ਹੁੰਦਾ ਆ, ਜਿਹਦੇ ਵਿੱਚ ਤੁਹਾਡਾ ਹਾਰਟ ਰੇਟ ਵੱਧ ਜਾਂਦਾ ਆ ਤੇ ਤੁਹਾਡੀ ਜਿਹੜੀ ਐਪੇਟਾਈਟ ਵੀ ਵੱਧ ਜਾਂਦੀ ਹੈਗੀ ਆ। ਨਾ ਜਿਹੜੇ ਲੋਕੀ ਜਿਨ੍ਹਾਂ ਦੇ ਹਾਰਟ ਰੇਟ ਆਲਰੇਡੀ ਵਧੇ ਨੇ, ਉਹਨਾਂ ਦਾ ਜਿਹੜਾ ਕੈਨੇਬਿਸ ਦਾ ਯੂਜ਼ ਕਰਨਾ ਵਿਦਆਊਟ ਫਿਜ਼ੀਸ਼ੀਅਨ ਰეკਮੈਂਡੇਸ਼ਨ ਜਾਂ ਵਿਦਆਊਟ ਪ੍ਰੋਪਰ ਡੋਸੇਜ ਜਿਹੜਾ ਉਹਦਾ ਇਫੈਕਟ ਹੋਵੇਗਾ, ਹਾਰਟ ਰੇਟ ਜਿਹੜਾ ਆਲਰੇਡੀ ਇਨਕਰੀਜ਼ ਹੈਗਾ ਉਹਨੂੰ ਹੋਰ ਇਨਕਰੀਜ਼ ਕਰ ਦੇਣਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹਦਾ ਜਿਹੜਾ ਕਿਸ ਤਰੀਕੇ ਦਾ ਇਫੈਕਟ ਹੋ ਸਕਦਾ ਹੈਗਾ। ਇਸ ਲਈ ਜਦੋਂ ਕੈਨੇਬਿਸ ਦਾ ਯੂਜ਼ ਕਰਨਾ ਹੈਗਾ ਤੇ ਜਾਂ ਤਾਂ ਇਹਦਾ ਜਿਹੜਾ ਹੈਗਾ ਲਿਮਿਟਿਡ ਕੁਆਂਟੀਟੀ ਦੇ ਵਿੱਚ ਯੂਜ਼ ਹੋਵੇ ਜਾਂ ਇਹਦਾ ਜਿਹੜਾ ਫਿਜ਼ੀਸ਼ੀਅਨ ਡਾਇਰੈਕਟਡ ਜਿਹੜੀ ਡੋਸੇਜ ਹੈਗੀ ਆ ਉਹਦੇ ਉੱਪਰ ਹੋਣਾ ਚਾਹੀਦਾ ਹੈਗਾ। ਦੈਟ ਇਜ਼ ਮਾਈ ਵਿਊ, ਬਟ ਯੂ ਕੈਨ ਟੈਲ ਮੀ ਇਫ ਯੂ ਥਿੰਕ ਅਦਰਵਾਈਜ਼। ਜਿਹੜਾ ਹੈਗਾ ਹੰਗਰ ਦੀ ਗੱਲ ਕਰੀਏ, ਜਿਹੜਾ ਹੰਗਰ ਇਹਦੇ ਨਾਲ ਜਿਹੜੀ ਭੁੱਖ ਲੱਗ ਜਾਂਦੀ ਹੈਗੀ ਹੈ ਜ਼ਿਆਦਾ, ਉਹਦੇ ਬਾਰੇ 'ਚ ਉਹਦਾ ਜਿਹੜਾ ਹੈਗਾ ਅਸੀਂ ਗੱਲ ਕਰੀਏ, ਜਿਹੜੀ ਲੋ ਐਪੇਟਾਈਟ ਹੈਗੀ ਹੈ, ਜਿਨ੍ਹਾਂ ਲੋਕਾਂ ਨੂੰ ਲੋ ਐਪੇਟਾਈਟ ਹੁੰਦੀ ਹੈ ਜਾਂ HIV ਜਾਂ ਏਡਸ ਤੋਂ ਪੀੜਿਤ ਨੇ ਜਿਹੜੇ ਲੋਕ, ਬਹੁਤ ਜ਼ਿਆਦਾ ਡੈਡਲੀ ਡਿਜ਼ੀਜ਼ਸ ਹੈਗੀਆਂ ਦੁਨੀਆ ਦੇ ਵਿੱਚ, HIV ਜਾਂ ਏਡਸ ਜਿਹੜੀ ਹੈਗੀ ਉਹਨਾਂ 'ਚੋਂ ਇੱਕ ਹੈਗੀ ਆ। ਇਹਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕ੍ਰੋਨਿਕ ਪੇਨ ਰਹਿੰਦੀ ਹੈਗੀ ਹੈ ਬਾਡੀ ਦੇ ਵਿੱਚ, as your body is fighting with it, and there are a lot of drugs coming out these days it's called immunosuppressants, so you are suppressing the immune system। ਜਿਹੜੀ ਤੁਹਾਡੀ internal fight ਹੁੰਦੀ ਆ ਉਹਨੂੰ suppress ਕੀਤਾ ਜਾਂਦਾ ਹੈ, ਕਿਉਂਕਿ it's your own body is trying to kill your own body, so that's what happening। So because AIDS means acquired immunodeficiency syndrome, sorry, so I just want to say that it's AIDS। so ਤੁਹਾਡੀ ਜਿਹੜੀ ਐਪੇਟਾਈਟ ਜਿਹੜੀ ਹੈ ਘਟ ਜਾਂਦੀ ਹੈਗੀ ਆ, ਐਪੇਟਾਈਟ ਨਹੀਂ ਰਹਿੰਦੀ ਹੈਗੀ। ਤੇ ਇਹਦੇ ਵਿੱਚ ਜਿਹੜਾ ਹੈਗਾ ਕੈਨੇਬਿਸ ਦਾ ਜਿਹੜਾ ਯੂਜ਼ ਹੈਗਾ ਇਹ ਵਧੀਆ ਮੰਨਿਆ ਗਿਆ ਹੈਗਾ। ਕਹਿੰਦੇ ਨੇ ਕਿ ਜਦੋਂ ਕੈਨੇਬਿਸ ਨੂੰ ਇਹਦੇ ਨਾਲ ਯੂਜ਼ ਕੀਤਾ ਜਾਂਦਾ ਆ ਤੇ ਜਿਹੜੀ ਤੁਹਾਡੀ ਐਪੇਟਾਈਟ ਵੱਧ ਜਾਂਦੀ ਆ, ਤੇ ਤੁਸੀਂ ਜਿਹੜਾ ਆ ਤੁਹਾਡਾ ਜਿਹੜਾ ਖਾਣੇ ਦੀ ਜਿਹੜੀ ਕਪੈਸਿਟੀ ਆ ਜਾਂ ਤੁਹਾਡਾ ਦਿਲ ਕਰਦਾ ਕਿ ਤੁਸੀਂ ਖਾਣਾ ਆ, ਕਿਉਂਕਿ ਕਾਫੀ ਜਿਹੜੀਆਂ ਚੀਜ਼ਾਂ ਕਾਫੀ ਡਿਜ਼ੀਜ਼ਸ ਹੈਗੀਆਂ ਉਹ ਜਿਹੜਾ ਹੈਗਾ ਤੁਹਾਡੀ ਐਪੇਟਾਈਟ ਨੂੰ ਕਿਲ ਕਰ ਜਾਂਦੀਆਂ ਹੈਗੀਆਂ, ਬਿਕੋਜ਼ ਦ ਵੇ ਦੇ ਮੈਡੀਸਿਨਸ ਵਰਕ ਇਜ਼ ਜਿਹੜਾ ਹੈਗਾ ਤੁਹਾਡਾ ਜਿਹੜਾ ਗਰਮੀ ਢਿੱਡ 'ਚ ਪੈ ਜਾਣਾ ਜਾਂ ਕਹਿੰਦੇ ਨੇ ਜਿੱਦਾਂ, ਤੇ ਉਹ ਤੁਹਾਡੀ ਐਪੇਟਾਈਟ ਨੂੰ ਕਿਲ ਕਰ ਦਿੰਦਾ ਹੈ। ਤੇ ਕੈਨੇਬਿਸ ਜਦੋਂ ਅਸੀਂ ਲੈਂਦੇ ਹਾਂ ਤੇ ਜਿਹੜੀ ਤੁਹਾਡੀ ਐਪੇਟਾਈਟ ਨੂੰ ਜਿਹੜਾ ਹੈਗਾ ਇਹ ਲੈਵਲ ਅਪ ਕਰਦਾ ਹੈਗਾ, ਤੇ ਤੁਸੀਂ ਜਿਹੜਾ ਹੈਗਾ ਵਧੀਆ ਖਾ ਸਕਦੇ ਹੋ। ਤੇ ਨੈਚੁਰਲੀ ਤੁਹਾਡਾ ਮੈਟਾਬੋਲਿਜ਼ਮ ਵੱਧਦਾ ਹੈਗਾ, ਉਹਦੇ ਨਾਲ ਜਿਹੜੀ ਹੈ ਤੁਹਾਡੀ ਜਿਹੜੀ ਨੈਚੁਰਲੀ ਬਾਡੀ ਦਾ ਫੰਕਸ਼ਨ ਹੈਗਾ, ਫਿਜ਼ੀਓਲੋਜੀ ਹੈਗੀ ਉਹ ਚੇਂਜ ਹੁੰਦੀ ਆ। ਦੈਟ ਇਜ਼ ਵਾਟ ਹੈਜ਼ ਬੀਨ ਓਬਜ਼ਰਵਡ। ਇਹਦਾ ਜਿਹੜਾ ਹੁਣ ਕਿੰਨੀ ਇਹਦੇ ਬਾਰੇ 'ਚ ਰਿਸਰਚ ਹੋਈ ਆ, ਕਿੰਨਾ ਇਹਦਾ ਮੈਡੀਕਲ ਡੇਟਾ ਅਵੇਲੇਬਲ ਹੈਗਾ, ਇਜ਼ ਯੈਟ ਟੂ ਬੀ ਸੀਨ। ਜਿਹਦਾ ਸ਼ਾਰਟ ਟਰਮ ਜਦੋਂ ਅਸੀਂ ਯੂਜ਼ ਕਰਦੇ ਹਾਂ ਕੈਨੇਬਿਸ, ਤੇ ਇਹਦੇ ਜਿਹੜੇ ਇਫੈਕਟਸ ਹੈਗੇ ਸ਼ਾਰਟ ਟਰਮ ਲਈ ਹੈਗੇ ਆ, ਉਹਦੇ ਵਿੱਚ ਡਿਜ਼ੀਨੈਸ ਨੋਟ ਕੀਤੀ ਗਈ ਆ।
ਤੇ ਬੰਦਾ ਜਿਹੜਾ ਹੈਗਾ ਜਿਹੜਾ ਇਨਸਾਨ ਉਹਨੂੰ ਲੈ ਰਿਹਾ ਹੁੰਦਾ ਉਹ ਕਾਫੀ ਟਾਇਰਡ ਮਹਿਸੂਸ ਕਰਦਾ ਹੈਗਾ। ਵੋਮਿਟਿੰਗ ਤੇ ਹੈਲੂਸੀਨੇਸ਼ਨ ਜਿਹੜਾ ਹੈਗਾ ਇਹ ਵੀ ਇੱਕ ਮੇਨ ਜਿਹੜਾ ਇਹਦੇ ਵਿੱਚ ਦੇਖਿਆ ਗਿਆ ਹੈਗਾ। ਤੇ ਜਿਹੜਾ ਸ਼ਾਰਟ ਟਰਮ ਯੂਜ਼ ਹੈਗਾ ਕੈਨੇਬਿਸ ਦਾ ਉਹਦੇ ਜਿਹੜੇ ਇਫੈਕਟਸ ਹੈਗੇ ਆ ਕਾਫੀ ਡਿਲੀਟੇਰੀਅਸ ਹੈਗੇ ਆ। ਇਟ ਇਜ਼ ਨਾਟ ਐਜ਼ I should say not as relaxing as it's written here. So on the other hand, long terms of usage ਜਿਹੜਾ ਹੈਗਾ is not very clear either. So ਮੈਂ ਫਿਰ ਵੀ ਜਿਹੜਾ ਕਹਾਂਗਾ ਕਿ ਜਿਹੜੇ ਕੈਨੇਬਿਸ ਦੇ ਉੱਪਰ ਜਿਹੜਾ ਲੈ ਕੇ ਆਇਆ ਗਿਆ ਹੈਗਾ ਰੈਗੂਲੇਸ਼ਨ, it is sort of thing to control the sale and distribution of it, which has its own merits. On the other hand, the government is trying to cash it as well, as they make money on it when they are selling through their outlets, and it is another revenue generation area for them. We're going to keep on discussing about cannabis here. I just want to welcome Mohit Abral, the famous the mortgage person here. Nice to see you, Mohit. Indrajit Singh ji is watching. Robin Sahuta, ਜੇ ਤੁਸੀਂ ਸਹੂਤਾ ਗ੍ਰਿਲ ਤੇ ਜਾ ਕੇ ਹਜੇ ਤਾਈਂ ਗ੍ਰਿਲ ਮੀਟ ਨਹੀਂ ਖਾਦਾ ਤੇ ਫਿਰ ਤੁਸੀਂ ਕੁਝ ਨਹੀਂ ਖਾਦਾ। ਤੇ ਇੱਕ ਵਾਰੀ ਜ਼ਰੂਰ ਰੋਬਿਨ ਸਹੂਤਾ ਜੀ ਉਹਨਾਂ ਦੇ ਸਟੋਰ ਦੇ ਉੱਪਰ ਜਾਓ, ਸਹੂਤਾ ਗ੍ਰਿਲ ਤੇ ਦੇਖੋ ਕਿੱਦਾਂ ਲਾਈਵ ਗ੍ਰਿਲ ਹੋ ਰਿਹਾ, ਤੇ ਤੁਹਾਡੇ ਜਿਹੜੇ ਹੈਗੇ ਆ ਤੁਹਾਨੂੰ ਸਵਾਦੀ ਉੱਥੇ ਪੂਰਾ ਕਰ ਦੇਣਗੇ। ਤੇ ਇਸ ਕਰਕੇ ਰੋਬਿਨ ਸਹੂਤਾ ਜੀ ਉਹਨਾਂ ਦੇ ਸਹੂਤਾ ਗ੍ਰਿਲ ਤੇ ਇੱਕ ਵਾਰੀ ਜ਼ਰੂਰ ਚੱਕਰ ਮਾਰ ਕੇ ਆ। ਕੁਲਦੀਪ ਸਿੰਘ ਹੀਰ ਜੀ ਹੈਜ਼ ਜੁਆਇਨਡ ਦ ਸ਼ੋ। ਵਿਕਟਰ ਬੋਸੀ, ਮਨਿੰਦਰ ਥਿੰਦ ਜੀ ਹੈਜ਼ ਆਲਸੋ ਵਾਚਿੰਗ ਦ ਸ਼ੋ। ਅਸੀਂ ਇਸੇ ਤਰੀਕੇ ਨਾਲ ਸ਼ੋ ਦੇ ਵਿੱਚ ਗੱਲਾਂ ਬਾਤਾਂ ਜਾਰੀ ਰੱਖਾਂਗੇ। ਆਓ ਇੱਕ ਤੁਹਾਨੂੰ ਹੋਰ ਇੱਕ ਮਿਊਜ਼ਿਕ ਸੁਣਾਉਂਦੇ ਆ ਸੋਨੀ ਪਾਬਲਾ ਜੀ ਦੀ ਆਵਾਜ਼ ਦੇ ਵਿੱਚ। ਹੋਪ ਤੁਹਾਨੂੰ ਪਸੰਦ ਆਵੇਗਾ। ਲੋ ਸਾਡੇ ਵੱਲੋਂ ਤਾਂ ਰਿਸ਼ਤਾ ਪੱਕਾ ਹੀ ਸਮਝੋ। ਮੈਂ ਕਿਹਾ ਵੀ ਕਰਾ ਮੁੰਡੇ ਦਾ ਮੂੰਹ ਮਿੱਠਾ। ਲੈ ਕੇ ਕਾਕਾ ਮੂੰਹ ਮਿੱਠਾ ਕਰ ਲੈ।
ਜਾਂ ਪੈਰਾਂ 'ਚ ਪੰਜੇਬ ਯਾਰ ਦੀ ਬੇੜਾ ਸੰਭਰਾਂ ਤੇ ਖਣਕ ਪਵੇ। ਬਹੁਤ ਹੀ ਸੋਹਣਾ Song ਸੋਨੀ ਪਾਵਲਾ ਜੀ ਉਹਨਾਂ ਦੀ ਆਵਾਜ਼ ਦੇ ਵਿੱਚ ਤੁਸੀਂ ਸੁਣਿਆ। ਲੇਟ ਸੋਨੀ ਪਾਵਲਾ ਜੀ ਬੜੀ ਹੀ ਛੋਟੀ ਉਮਰ 'ਚ ਇਹ ਕਾਲ ਚਲਾਣਾ ਕਰ ਗਏ ਸੀਗੇ। ਇਹਨਾਂ ਦਾ ਜਿਹੜੀ ਹੈਗਾ ਦੇਹਾਂਤ ਹੋ ਗਿਆ ਸੀਗਾ ਸਟੇਜ ਦੇ ਉੱਪਰ ਪਰਫਾਰਮੈਂਸ ਦੇ ਦੌਰਾਨ। ਪਰ ਇਹ ਆਪਣੀ ਜਿਹੜੀ ਹੈ ਛਾਪ ਛੱਡ ਚੁੱਕੇ ਨੇ। ਇਹਨਾਂ ਦੀ ਜਿਹੜੀ ਆਵਾਜ਼ ਹੈਗੀ ਆ ਤੁਸੀਂ ਸੁਣੀ ਹੈਗੀ ਹੈ, ਕਿੰਨੀ ਹੀ ਸੋਹਣੀ ਆਵਾਜ਼ ਦੇ ਇਹ ਮਾਲਕ ਸੀਗੇ। ਅਸੀਂ ਇਸੇ ਤਰੀਕੇ ਨਾਲ ਸ਼ੋਅ ਦੇ ਵਿੱਚ ਗੱਲਬਾਤ ਕਰਦੇ ਰਹਾਂਗੇ। ਅਸੀਂ 2 ਐਡ ਲਾਉਨੇ ਆ, ਇਹਦੇ ਬਾਅਦ 'ਚ ਪਰਤ ਕੇ ਆਉਨੇ ਆ। ਕੀ ਹੋਇਆ ਪਰੇਸ਼ਾਨ ਕਿਉਂ ਹੈ? परेशान तो आपे होना। इंडिया सिस्टर दी मैरिज है, मैं आप तो जा नहीं सकता, पर ये सामान खरीदया ये पहुंचना बहुत जरूरी है। ਤੇ ਫਿਰ ਕੀ ਹੋ ਗਿਆ? ਕੋਰੀਅਰ ਕਰਵਾ ਲੈ। यही तो प्रॉब्लम है, लास्ट टाइम कुरियर करवाया सी, सारा सामान मिस हो गया सी ते टाइम सिर पहुंचया भी नहीं सी। फिक्र क्यों करता है? फाइन एक्स कोरियर एंड लॉजिस्टिक्स है ना, जो कि पार्ट है DTDC डिलीवरिंग वैल्यू दा और इंडिया ਲਈ स्पेशल प्राइजेस ने 5 kg $75, 10 kg $115, 23 kg $175 और डॉक्यूमेंट सिर्फ $25 ਵਿੱਚ। वाओ, तू तो मेरी प्रॉब्लम ही सॉल्व कर ਦਿੱਤੀ। ਹੁਣੇ मैं जाना फाइनेक्स कुरियर एंड लॉजिस्टिक्स। ਅਸੀਂ ਹਾਂ फाइनेक्स कुरियर एंड लॉजिस्टिक्स, we deliver across the globe। ਅਸੀਂ ਜਾਣਦੇ ਹਾਂ ਰਿਸ਼ਤਿਆਂ ਦੀ ਅਹਿਮੀਅਤ। फाइनेक्स कुरियर एंड लॉजिस्टिक्स, यूनिट नंबर 510 13329 78 एवेन्यू सरी PC। फोन नंबर 604 592 8585। फाइनेक्स कुरियर एंड लॉजिस्टिक्स। ਪੀਜ਼ਿਆਂ ਵਾਲੇ ਪੀਜ਼ਾ ਤਾਂ ਸਾਰਾ ਹੀ ਬਣਾਉਂਦੇ ਨੇ, ਪਰ ਪੀਜ਼ਿਆਂ ਦੀਆਂ ਧੁੰਮਾਂ ਸਿਰਫ ਜਵਾਹਰ ਪੱਡਾ ਜੀ ਪਾਉਂਦੇ ਨੇ। ਖਾਣਾ ਹੋਵੇ ਅਦਰਕ ਧਨੀਏ ਵਾਲਾ ਪੀਜ਼ਾ ਜਾਂ ਲੈਣਾ ਹੋਵੇ ਪੰਜਾਬ ਦੇ ਤੜਕੇ ਦਾ ਸਵਾਦ, ਤਾਂ ਨਾ ਰੱਖਿਓ ਸਿਰਫ ਗੇਟਵੇ ਪੀਜ਼ਾ ਦਾ ਯਾਦ। ਗੇਟਵੇ ਪੀਜ਼ੇ ਦੀ ਸਰੀ ਵਿੱਚ ਵੱਖਰੀ ਹੈ ਸ਼ਾਨ, ਰੁਮਾਲੀ ਰੋਟੀ ਵਰਗੇ ਹੁੰਦੇ ਨੇ ਇਹਨਾਂ ਦੇ ਨਾਨ। ਘਰ ਵਿੱਚ ਆਏ ਹੋਣ ਮਹਿਮਾਨ, ਭਾਵੇਂ 2-4, ਭਾਵੇਂ ਪਾਰਟੀ 'ਚ ਹੋਵੇ ਬੰਦਾ 1000, ਗੇਟਵੇ ਵਾਲੇ ਹਰ ਮੌਕੇ ਹਮੇਸ਼ਾ ਮਿਲਣਗੇ ਤਿਆਰ ਬਰ ਤਿਆਰ। ਫੋਨ ਨੰਬਰ ਨੋਟ ਕਰ ਲਵੋ 6045903333। ਗੇਟਵੇ ਪੀਜ਼ਾ ਸਰੀ ਦੇ ਵਿੱਚ। It's yummy. जी हाँ, गुलजार ट्रांसपोर्ट वाले कंटेनर 53 फुटिया ड्राइव है ना, रिफर्स कंपनी ट्रक एंड ओनर ऑपरेटर नाल 15 साल तक कम्युनिटी ਦੀ सेवा ਕਰਦੇ ਨੇ। ਪੂਰੇ 10 ਏਕੜ ਵਿੱਚ ਫੈਲਿਆ ਹੈ ਇਹਨਾਂ ਦਾ ਸਿਕਿਉਰਿਟੀ ਯਾਰਡ। ਲੋਕਲ ਰਹਿਣਾ ਜਾਂ ਜਾਣਾ ਲੰਮੀਆਂ ਰੂਟਾਂ ਤੇ ਰਹਿਣਾ ਡਰਾਈਵਰ ਜਾਂ ਬੰਨਾ ਓਨਰ ਆਪਰੇਟਰ ਤੇ ਹਰ ਤਰ੍ਹਾਂ ਦੀ ਸਰਵਿਸ ਕਰਦੇ ਨੇ ਕੇਟਰ। ਡਾਲਰਾਂ ਨਾਲ ਹੋਣਾ ਜੇ ਨਿਹਾਲ ਤਾਂ ਗੁਲਜ਼ਾਰ ਟਰਾਂਸਪੋਰਟ ਵਾਲਿਆਂ ਨੂੰ ਕਰ ਦਿਓ ਇੱਕ ਕਾਲ ਲਾਲੀ ਸਿੱਧੂ 6049464647। ਪਤਾ ਨੋਟ ਕਰ ਲਓ 8760 ਰਿਵਰ ਰੋਡ ਡਾਲਟਾ DC। ਯਾ ਦੋਸਤੋ, ਇੱਕ ਵਾਰ ਫਿਰ ਤੁਹਾਡਾ ਰਣਜੀਤ ਲਗੇਰੀ ਦੇ ਨਾਲ ਟਿਊਜ਼ਡੇ ਦੇ ਸ਼ੋਅ 6 ਤੋਂ 7 ਵਜੇ ਦੇ ਵਿੱਚ ਬਹੁਤ ਵੈਲਕਮ ਹੈਗਾ। ਅਸੀਂ ਗੱਲਬਾਤ ਅੱਜ ਕਰ ਰਹੇ ਹਾਂ ਕੈਨੇਬਿਸ ਦੇ ਬਾਰੇ 'ਚ। ਕੈਨੇਬਿਸ ਦਾ ਜਿਹੜਾ ਲੀਗਲਾਈਜੇਸ਼ਨ ਹੋਣਾ ਅਕਤੂਬਰ 17 2018 ਨੂੰ, ਤੇ ਉਹਦੇ ਬਾਅਦ ਗਵਰਨਮੈਂਟ ਦਾ ਜਿਹੜਾ ਹੈਗਾ ਸ਼ਾਪਸ ਖੋਲ੍ਹਣਾ, ਜਿਹੜੀਆਂ ਲਾਇਸੈਂਸ ਸ਼ਾਪਸ ਹੈਗੀਆਂ, ਜਿਹੜਾ ਉਹਨਾਂ ਨੇ ਮੈਂਡੇਟ ਪ੍ਰੋਵਿੰਸ ਤੇ ਸਿਟੀਆਂ ਨੂੰ ਦਿੱਤਾ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਫਰਦਰ ਰੈਗੂਲੇਟ ਕਰੋ। ਉਹਦੇ ਉੱਪਰ ਜਿਹੜਾ ਸਿਟੀਆਂ ਦੇ ਉੱਪਰ ਭਾਰ ਪਿਆ ਹੈਗਾ, ਤੇ ਜਿਹੜਾ ਇਹਦੀ ਖਪਤ ਹੋਣੀ ਹੈ, ਇਹਦੀ ਯੂਸੇਜ ਹੋਣੀ ਹੈ, ਉਹਦੇ ਬਾਅਦ 'ਚ ਜਿਹੜੇ ਇਹਦੇ ਇਫੈਕਟਸ ਹੈਗੇ ਆ ਉਹਦੇ ਬਾਰੇ 'ਚ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਉਹਨਾਂ ਦੀ ਪਾਲਿਸੀ ਸੀਗੀਆਂ, ਕੀ ਉਹਨਾਂ ਨੇ ਜਿਹੜੀਆਂ ਸੋਚ ਸਮਝ ਕੇ ਕਿੱਦਾਂ ਡਿਸੀਜਨ ਲਈ ਹੋਣੀ ਆ, ਉਹਦੇ ਬਾਰੇ 'ਚ ਕਿਸੇ ਦਿਨ ਰਿਪੋਰਟਸ ਲੈ ਕੇ ਆਵਾਂਗੇ ਕਿ ਜਿਹੜਾ ਹੈਗਾ ਉਹ ਡਿਸੀਜਨ ਜਿਹੜੀ ਹੋਈ ਆ ਤੇ ਜਿਹੜਾ ਇਹਦੇ ਇਫੈਕਟਸ ਹੈਗੇ ਉਹਦੇ ਬਾਰੇ 'ਚ ਕਿੰਨੀ ਕੁ ਰਿਸਰਚ ਹੋਈ ਸੀਗੀ। ਕਿਉਂਕਿ ਆਲਰੇਡੀ ਜਿਹੜਾ ਵੈਂਕੂਵਰ ਸ਼ਹਿਰ ਹੈਗਾ, ਵੈਂਕੂਵਰ ਸਰੀ ਜਾਂ ਗ੍ਰੇਟਰ ਵੈਂਕੂਵਰ ਲੋਅਰ ਮੇਨਲੈਂਡ ਦੀ ਗੱਲ ਕਰੀਏ, ਇੱਥੇ ਆਲਰੇਡੀ ਜਿਹੜਾ ਹੈਗਾ ਓਵਰਡੋਜ਼ ਦੀ ਸਮੱਸਿਆ ਚੱਲ ਰਹੀ ਹੈਗੀ ਆ। ਤੇ ਕਿਸ ਤਰੀਕੇ ਨਾਲ ਇਹ ਕੈਨੇਬਿਸ ਜਿਹੜਾ ਹੈਗਾ ਉਹਦੇ ਵਿੱਚ ਇਹ ਕਿਸ ਤਰੀਕੇ ਦਾ ਰੋਲ ਅਦਾ ਕਰੇਗੀ, ਇਹ ਆਉਣੇ ਵਾਲੇ ਸਮੇਂ ਦੇ ਵਿੱਚ ਦੇਖਣਯੋਗ ਹੋਵੇਗਾ। ਅਸੀਂ ਗੱਲਬਾਤ ਕਰ ਰਹੇ ਹਾਂ ਅੱਜ ਕੈਨੇਬਿਸ ਦੀ। ਕੈਨੇਬਿਸ ਜਿਹੜਾ ਹੈਗਾ 3 ਸਟ੍ਰੇਨਸ ਡਿਫਰੈਂਟ ਜਿਹੜੇ ਹੈਗੇ ਉਹਦੇ ਇਫੈਕਟਸ ਜਿਹੜੇ ਹੈਗੇ, THC ਦਾ ਜਿਹੜਾ ਉਹਦੇ ਵਿੱਚ ਲੈਵਲ ਹੈਗਾ ਉਹ ਕਿਸ ਤਰੀਕੇ ਦਾ ਹੁੰਦਾ ਆ, ਉਹਦੇ ਬਾਰੇ 'ਚ ਅਸੀਂ ਗੱਲ ਕਰ ਰਹੇ ਹਾਂ। ਐਲਮੀਨ ਪੋਸਟ ਹੈਜ਼ ਜੁਆਇਨ ਦ ਸ਼ੋ, ਰਾਹੁਲ ਵੀਰ ਹੈਜ਼ ਜੁਆਇਨ ਦ ਸ਼ੋ, ਰੋਬਿਨ ਕਨੈਕਸ ਇਜ਼ ਵਾਚਿੰਗ। ਤੁਹਾਡਾ ਸਾਰਿਆਂ ਦਾ ਸ਼ੋਅ ਦੇ ਵਿੱਚ ਵੈਲਕਮ ਹੈਗਾ। ਸੋਨੀਆ ਸਾਨੀ ਜੀ ਸੇਇੰਗ ਗੁੱਡ ਈਵਨਿੰਗ। ਸੋਨੀਆ ਜੀ ਗੁੱਡ ਈਵਨਿੰਗ, ਆਪਕੋ ਵੀ ਬਹੁਤ ਗੁੱਡ ਈਵਨਿੰਗ। Gurinder Singh Nijjar is watching. Sandeep Patti ji is watching. Patel Harshal is saying good topic. Patel ji, we try to bring issues which are common to the people, which are important to the people, and which are prevalent in the issue. Issues have value to it, and that's what my target is, to make people aware that just the topic of cannabis. So just bringing it in, cashing it out is not the only scenario we want to see. We want to see what kind of impact it's going to leave on the people.
I work in the health sector. I know the health system is an area that the BC NDP has focused on, has improved the services there. But such a large quantity of authorized, legalized cannabis, what kind of effect it will have on the people? That's what we were thinking about. That's what I am thinking about. I am sure it has some effect, maybe possibly a negative effect on the policing services, which is going to be more heavily maybe involved, because as the amount of usage goes high, they may need different equipment to check on it, to control it. The effects of cannabis is like I mentioned, short-term use of cannabis may include dizziness, feeling of tired, vomiting, and hallucination. So the use of that and the controlling, I think, it's relieve more of a more burden on the policing system on the one hand, that they have to control it and they have to watch for it, how the usage is being users are using it. Although there is ads going on, I can see that the BC government is making people aware that if you smoke cannabis or the use of cannabis, then you shouldn't be driving, and they are listing it as being an offense. So you have to be very careful with what you do, because it's not like if you are consuming an alcohol and you're not going to drive, but you can consume cannabis on the other hand and you can drive. That's not the case. It's been known that they can test you for that. They can suspend your license, and the similar penalties exist, maybe higher, when you consume it and you are in a driving offense if you do that. So be very careful when you use it and you travel using your own vehicles, and because it's the same thing that you are making the other drivers on the road their life in danger as well as yours. So it's going to be yet to see how the policing services are being affected on the basis of the use of the legalization of cannabis, and what kind of the revenue it is holding for the provincial as well as the municipal level governments once it breaks down, and the usage can be seen over the year. ਤੇ ਜਿਹੜਾ ਇਹਦਾ ਯੂਜ਼ ਹੈਗਾ ਉਹ ਕਿੰਨਾ ਹੁੰਦਾ ਆ, ਉਹਦੇ ਤੇ ਕੀ ਰੈਵਨਿਊ ਹੁੰਦੇ ਆ, ਤੇ ਜਿਹੜਾ ਉਹਦਾ ਜਿਹੜਾ ਆਫਟਰ ਇਫੈਕਟਸ ਹੈਗੇ ਆ, ਜਿਹੜਾ ਪੁਲਿਸਿੰਗ ਦਾ ਵਧਣਾ ਜਾਂ ਪੁਲਿਸਿੰਗ ਨੂੰ ਜਿਹੜਾ ਡਿਫਰੈਂਟ ਇਕਵਿਪਮੈਂਟਸ ਲੈਣਾ, ਉਹਨੂੰ ਕੰਟਰੋਲ ਕਰਨਾ, ਤੇ ਉਹਦੇ ਬਾਅਦ 'ਚ ਜਿਹੜਾ ਇਹਦਾ ਹੈਲਥ ਦੇ ਉੱਪਰ ਕਿੱਦਾਂ ਦਾ ਇਫੈਕਟ ਰਹੇਗਾ, ਕਿਉਂਕਿ ਜਦੋਂ ਤੁਸੀਂ ਅਨਕੰਟਰੋਲਡ ਇਹਨੂੰ ਯੂਜ਼ ਕਰਦੇ ਆ ਤੇ ਉਹਦੇ ਜਿਹੜੇ ਸਾਈਕੋਟਿਕ ਇਫੈਕਟਸ ਜਿਹੜੇ ਹੈਗੇ ਆ ਉਹ ਵੱਧਦੇ ਹੈਗੇ ਆ. ਇਟ ਇਜ਼ ਲਿਸਟਡ ਐਂਡ ਵਨ ਕੈਨਟ ਡਿਨਾਈ ਇਟ ਕਿ ਇਟਸ ਅ ਪ੍ਰੂਵਨ ਫੈਕਟ ਦੈਟ cannabis induces psychosis and the increase of heart rate, increase of hunger. How they're going to be using it? So the use of using it controlled, using it in an amount that's necessary is helpful on the other hand, but abusing it and going above the moderation limits, it may be deleterious effects. So that is what my main focus is today, is to let you know that when you're using cannabis, you shouldn't be driving. And just follow the rules and the regulation, and they're very strictly being passed on to the users, that BC government, the provincial government, the municipal government, the policing, the health structure is not at the moment geared towards the recognizing and the after effects of it. So it's yet to be seen how these effects comes out, how much of a consumption happens, and how it's going to impact our health system on the other hand, because the health system has its own challenges, and the population is growing, the aging population is growing. The use of cannabis on the one hand may free up some of the health system. It may, because it will help with the pain and relaxation part. So that is the positive aspect. So it's yet to be seen in totality what it can be producing. ਕਿੰਨਾ ਕਿ ਇਹਦਾ ਫਾਇਦਾ ਹੁੰਦਾ ਆ, ਇਹ ਹਜੇ ਦੇਖਣਾ ਵਾਲੀ ਗੱਲ ਹੋਵੇਗੀ ਕਿ ਜਿਹੜਾ ਇਹਦਾ ਜਿਹੜਾ ਇਫੈਕਟਸ ਕਿਦਾਂ ਹੋਵੇਗਾ, ਇਹਦੀ ਜਿਹੜੀ ਹੈਗੇ ਕਿੱਦਾਂ ਦੀ ਯੂਜ਼ ਤੇ ਵਰਤੋਂ ਹੋ ਸਕਦੀਆਂ ਨੇ. G.K. Basra ji has mentioned that CBD oils and pills used to relieve pain, and this doesn't make you high. Now that's a very important point. I have also heard about it, that certain type of the cannabis strains and the flower is used to produce hashish, and hashish oil is a similar thing. Cannabinoid oil, I believe that's what it is, the CBD oil.
is very useful in pain relieving. So it's going to be a helpful thing. Again, anything you got to be using in moderation. So the moderation is the key, because anything used excessively is not probably going to be good. So we have yet to see what kind of products coming out. I'm hearing that there will be drinks coming out, just like the energy drinks, so the cannabis-induced drinks, the cannabis in the food as well, in the food products. Maybe bakery वाले ਤੁਹਾਡੇ ਲਈ donut cannabis ਦੇ ਬਣਾਉਣਗੇ. I don't know. So ਆਉਣ ਵਾਲੇ ਸਮੇਂ ਵਿੱਚ ਇਹ ਦੇਖਣਾ ਹੋਵੇਗਾ ਕਿ ਕਿੱਦਾਂ ਦੇ ਪ੍ਰੋਡਕਟਸ ਆ ਰਹੇ ਆ ਤੇ ਕਿੰਨੀ ਕੁਆਂਟੀਟੀ ਤੁਸੀਂ ਲੈ ਸਕਦੇ ਹੋ, ਤੇ ਉਹ ਵੀ ਉਹਨਾਂ ਨੇ ਲਿਸਟ ਕਰਨੀ ਹੈਗੀ ਕਿ ਕਿੰਨੇ ਤੁਸੀਂ ਡੋਨਟ ਖਾ ਕੇ ਕੈਨੇਬਿਸ ਦੇ ਬਾਹਰ ਜਾ ਸਕਦੇ ਹੋ ਤੇ ਗੱਡੀ ਚਲਾ ਸਕਦੇ ਹੋ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਤੁਹਾਨੂੰ ਵਾਚ ਕਰਨੀਆਂ ਪੈਣੀਆਂ। ਦਿਸ ਇਜ਼ ਅ ਨਿਊ area for us to all to see it, how these the very high number of companies are into it. They are researching it. Their products are being launched right now. I believe I've seen some energy drinks coming out as well, or whatever the cannabis induced drinks they're calling them, ਜਿਹੜੇ ਹੈਗੇ ਮਾਰਕੀਟ ਦੇ ਵਿੱਚ ਆ ਰਹੇ ਹੈਗੇ ਆ, ਉਹਨਾਂ ਦਾ ਜਿਹੜਾ ਯੂਜ਼ ਹੈਗਾ ਤੇ ਉਹ ਜਿਹੜੀ ਮਾਰਕੀਟ ਹੈਗੀ ਕਿੱਦਾਂ ਉਹਨੇ ਜਿਹੜਾ ਹੈਗਾ ਕਿੱਦਾਂ ਉਹ ਚੱਲਣਾ ਹੈਗਾ। ਉਹ ਜਿੱਦਾਂ ਹੁਣ ਪਹਿਲਾਂ ਚੱਲਦੇ ਸੀਗੇ ਆਪਣੇ ਜਿਹੜੇ ਐਨਰਜੀ ਡਰਿੰਕਸ ਹੈਗੇ ਨਾਰਮਲੀ ਜਿਹੜੇ ਉਹਨਾਂ ਦੇ ਵਿੱਚ ਦੂਸਰੇ ਪ੍ਰੋਡਕਟਸ ਹੁੰਦੇ ਸੀਗੇ, ਹੁਣ ਕੈਨੇਬਿਸ ਦੇ ਇੰਡਿਊਸ ਹੋ ਕੇ ਜਿਹੜੇ ਪ੍ਰੋਡਕਟਸ ਆਉਣੇ ਆ। ਔਨ ਦ ਅਦਰ ਹੈਂਡ ਇਟਸ ਅ ਹਰਬ, ਇਟਸ ਟੋਟਲੀ ਅ ਹਰਬਲ herb, and it can be used, but again there's a limit for that and how it's going to impact your body. So you have to be very careful that when you're using the cannabis you have to follow the guidelines as listed in your driving license or whatever. So just make sure the police doesn't go and check you for cannabis. You have to not use it for a certain period of time, and that shouldn't be in your body, I believe. So ਇਹ ਜਿਹੜੇ ਚੀਜ਼ਾਂ ਹੈਗੀਆਂ ਇਹਨਾਂ ਦੇ ਉੱਪਰ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਕੈਨੇਬਿਸ ਜਿਹੜਾ ਹੈਗਾ ਕਿੱਦਾਂ ਇਹਦਾ ਜਿਹੜਾ ਯੂਸੇਜ ਲੌਂਗ ਟਰਮ ਤੇ ਸ਼ਾਰਟ ਟਰਮ ਇਹਦੇ ਇਫੈਕਟਸ ਕੀ ਹੈਗੇ ਆ। ਡਿਜ਼ੀਨੈਸ ਕਾਜ਼ ਕਰਦਾ ਆ, ਫੀਲਿੰਗ ਟਾਇਰਡ ਹੁੰਦਾ, ਵੋਮਿਟਿੰਗ ਹੈਲੂਸੀਨੇਸ਼ਨ ਹੁੰਦਾ। ਉਹਦੇ ਔਨ ਦਾ ਅਦਰ ਹੈਂਡ ਕੀਮੋਥੈਰੇਪੀ ਦੇ ਵਿੱਚ ਪੇਨ ਕਿਲਰ ਐਜ਼ ਅ ਯੂਜ਼ ਹੁੰਦਾ ਆ, ਐਪੇਟਾਈਟ ਵਧਾਉਣੇ ਲਈ ਇਹ ਯੂਜ਼ ਹੁੰਦਾ ਆ, ਤੇ relaxation ਦੇ ਲਈ use ਹੁੰਦਾ। So there are some good points about it. It's not totally negative, so I'm not going to totally critique it. On the other hand, I'm not going to totally encourage it as well. So there are positive and negatives to it, and one has to weigh on it. I'm going to play for you a beautiful song by I believe it's J Star, so you're going to like it, I hope.
ਜੀ ਦੋਸਤੋ ਇੱਕ ਵਾਰ ਫਿਰ ਰਣਜੀਤ ਲਗੇਰੀ ਨਾਲ ਦਾ ਜਿਹੜਾ ਸ਼ੋਅ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਅੱਜ ਗੱਲਬਾਤ ਕੀਤੀ ਕੈਨੇਬਿਸ ਦੇ ਬਾਰੇ 'ਚ, ਕੈਨੇਬਿਸ ਦੇ ਯੂਸੇਜ ਦੇ ਬਾਰੇ ਵਿੱਚ ਤੇ ਜਿਹੜਾ ਇਹਦਾ ਜਿਹੜੇ ਇਫੈਕਟਸ ਹੁੰਦੇ ਆ ਇਹਦੇ ਬਾਰੇ 'ਚ ਅਸੀਂ ਥੋੜੀ ਬਹੁਤੀ ਅੱਜ ਗੱਲਬਾਤ ਕੀਤੀ। ਕੈਨੇਬਿਸ ਜਿਹੜਾ ਹੈਗਾ ਕਈ ਫਾਰਮਸ ਦੇ ਵਿੱਚ ਆ ਰਿਹਾ। ਥੈਂਕ ਯੂ ਜੀ.ਕੇ. ਬਸਰਾ ਜੀ, ਤੁਸੀਂ ਬਹੁਤ ਅੱਛੀ ਇਨਫੋਰਮੇਸ਼ਨ ਦੇ ਰਹੇ ਹੋ। ਇਹਨਾਂ ਨੇ ਦੱਸਿਆ ਕਿ ਜਿਹੜੀ ਬੈਸਟ ਵਨ ਇਜ਼ ਅ ਨੇਚਰ ਲੀਫ 100% ਆਰਗੈਨਿਕਲੀ ਗਰੋਨ CBD ਸੌਫਟ ਜੈਲਸ। ਅਗੇਨ ਦਿਸ ਵੋਂਟ ਮੇਕ ਯੂ ਹਾਈ ਐਂਡ ਜਿਹੜੇ ਇਹਦੇ ਵਿੱਚ ਜਿਹੜੇ ਹੈਗੇ ਇਹਨਾਂ ਦੇ ਆਇਲਸ ਵੀ ਆ ਰਹੇ ਨੇ ਕੈਨੇਬਿਸ ਦੇ, ਜਿਹੜੇ ਕਿ ਕਾਫੀ ਪੇਨ ਕਿਲਿੰਗ ਜਿਹੜਾ ਹੈਗਾ ਜੁਆਇੰਟਸ ਦੇ ਵਿੱਚ ਹੁੰਦੀ ਆ ਤੇ ਹੋਰ ਜਿਹੜੇ ਏਰੀਆਜ਼ ਦੇ ਵਿੱਚ ਪੇਨ ਹੁੰਦੀ ਆ ਉਹਨੂੰ ਘਟਾਉਣ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੁੰਦੇ ਆ। ਤੇ ਅਗੇਨ ਫਿਰ ਵੀ ਹਰਬ ਹੈਗੀ ਆ ਤੇ ਇਹਦਾ ਜਿਹੜਾ ਇਫੈਕਟਸ ਹੈਗਾ ਕੈਮੀਕਲ ਜਿਹੜੀਆਂ ਮੈਡੀਸਿਨ ਦੇ ਵਿੱਚ ਐਲੋਪੈਥੀ ਜਿਹੜੀ ਹੁੰਦੀ ਆ ਉਹਦੇ ਵਿੱਚ ਜਿਹੜੀ ਕੈਮੀਕਲਸ ਹੁੰਦੇ ਨੇ ਉਹਨਾਂ ਨਾਲੋਂ ਕਾਫੀ ਅੱਛਾ ਹੈਗਾ ਤੇ ਜਿਹੜਾ ਸਿਹਤ ਲਈ ਵਧੀਆ ਮੰਨਿਆ ਗਿਆ ਹੈਗਾ। ਕੀਮੋਥੈਰੇਪੀ ਦੇ ਪੇਸ਼ੈਂਟਸ ਲਈ ਜਿਹੜਾ ਪੇਨ ਰਿਲੀਵਿੰਗ ਹੈਗਾ ਇਹਦੇ ਵਿੱਚ ਕਾਫੀ ਲਾਹੇਵੰਦ ਸਾਬਤ ਹੁੰਦਾ ਹੈ। ਇਸ ਦੇ ਨਾਲ ਜਿਹੜਾ ਹੈਗਾ ਐਪੇਟਾਈਟ ਨੂੰ ਵਧਾਉਣਾ ਹੈ। ਜਿਹੜੇ ਡਿਜ਼ੀਜ਼ਸ ਹੁੰਦੀਆਂ ਜਿਹਨਾਂ ਵਿੱਚ ਤੁਹਾਡੀ ਐਪੇਟਾਈਟ ਘਟ ਜਾਂਦੀ ਆ ਤੇ ਤੁਹਾਡਾ ਜਿਹੜਾ ਇਨਟੇਕ ਫੂਡ ਦਾ ਜਿਹੜਾ ਬਹੁਤ ਘਟ ਜਾਂਦਾ ਆ। HIV AIDS ਜਿਹਦੇ ਵਿੱਚ ਇੱਕ ਕਾਫੀ ਡੇਂਜਰਸ ਬਿਮਾਰੀ ਹੈਗੀ ਆ, ਉਹ ਜਿਹੜੀ ਹੈਗੀ ਉਹਨੂੰ ਕਾਊਂਟਰ ਕਰਨ ਲਈ ਜਿਹੜੀ ਐਪੇਟਾਈਟ ਵਧਾਉਣੇ ਲਈ ਵੀ ਇਹਨੂੰ ਜਿਹੜਾ ਹੈ ਬਹੁਤ ਯੂਜ਼ ਕੀਤਾ ਜਾਂਦਾ ਆ। ਅਗੇਨ ਇਸ ਹਰਬਲ ਮੈਡੀਸਨ ਜਿਹੜਾ ਹੈ ਇੱਕ ਇਹਦਾ ਜਿਹੜਾ ਯੂਜ਼ ਹੈਗਾ ਰੀਕ੍ਰੀਏਸ਼ਨਲ ਐਜ਼ ਵੈਲ ਐਜ਼ ਮੈਡੀਸਨਲ, ਇਹ ਦੋਨੇ ਜਿਹੜੇ ਯੂਸੇਜ ਹੈਗੇ ਡਿਫਰੈਂਟ ਹੈਗੇ ਆ ਤੇ ਜਿਹੜਾ ਗਵਰਨਮੈਂਟ ਦਾ ਇਹਨੂੰ ਰੈਗੂਲੇਟ ਕਰਨਾ ਇੱਕ ਅੱਛੀ ਚੀਜ਼ ਹੈਗੀ ਆ। ਤੇ ਹੁਣ ਜਿਹੜਾ ਆਉਣੇ ਵਾਲੇ ਸਮੇਂ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਹੜਾ ਹੈਗਾ ਇਹਦਾ ਯੂਸੇਜ ਕਿਸ ਤਰੀਕੇ ਦਾ ਹੁੰਦਾ ਹੈ, ਕਿੰਨਾ ਯੂਸੇਜ ਇਹਦਾ ਵੱਧਦਾ ਹੈਗਾ ਤੇ ਜਿਹੜਾ ਆਪਾਂ ਐਜ਼ ਅ ਕਮਿਊਨਿਟੀਜ਼ ਐਜ਼ ਅ ਪੀਪਲ ਆਫ ਕੈਨੇਡਾ ਅਸੀਂ ਇਹਦਾ ਕਿੰਨਾ ਕੁ ਯੂਜ਼ ਕਰਦੇ ਆ, ਦੂਸਰੀਆਂ ਮੈਡੀਸਨ ਦਾ ਕਿੰਨਾ ਯੂਜ਼ ਘਟਦਾ ਹੈਗਾ ਤੇ ਇਹਦਾ ਯੂਸੇਜ ਵੱਧਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਜਿਹੜੇ ਹੈਗੇ ਪ੍ਰੋਡਕਟਸ ਲਾਂਚ ਕਰ ਦਿੱਤੇ ਨੇ ਤੇ ਜਿਹੜੀ ਹੈਗੀ ਇਹਦੀ ਜਿਹੜੀ ਹੈਗੀ ਆ ਕਲਟੀਵੇਸ਼ਨ ਤੇ ਇਹਦੀ ਇਹਨੂੰ ਉਗਾਉਣੇ ਦੇ ਉੱਪਰ ਜਿਹੜੇ ਇਹਦੇ ਪਲਾਂਟਸ ਤੇ ਫਾਰਮਸ ਹੈਗੇ ਆ ਉਹਦੇ ਵਿੱਚ ਕਾਫੀ ਇਨਵੈਸਟਮੈਂਟ ਹੋ ਚੁੱਕੀ ਹੈਗੀ ਆ ਤੇ ਨੈਚੁਰਲੀ ਜਿਹੜਾ ਹੈਗਾ ਉਹ ਇਹਨੂੰ ਐਜ਼ ਅ ਫਿਊਚਰ ਜਿਹੜਾ ਹੈਗਾ ਓਪਰਚੁਨਿਟੀ ਦੇਖ ਰਹੇ ਨੇ ਕਿ ਜਿਹੜੀ ਕੈਨੇਡੀਅਨ ਪਾਪੂਲੇਸ਼ਨ ਹੈਗੀ ਆ ਉਹ ਇਹਨੂੰ ਯੂਜ਼ ਕਰੇਗੀ। ਤੇ ਜਿਹੜਾ ਦੂਸਰਾ ਔਨ ਦਾ ਸੈਕੰਡਰੀ ਹੈਂਡ ਜਿਹੜਾ ਹੈਗਾ ਇਹਦਾ ਜਿਹੜਾ ਇਫੈਕਟ ਹੈਗਾ ਇਹਦਾ ਕਿੱਦਾਂ ਦਾ ਇਫੈਕਟ ਹੋਏਗਾ, ਕਿੰਨਾ ਕਿ ਲੋਕੀ ਇਹਨੂੰ ਮੈਡੀਸਨਲ ਜਾਂ ਰੀਕ੍ਰੀਏਸ਼ਨ ਯੂਜ਼ ਇੱਕ ਮੋਡਰੇਸ਼ਨ ਦੇ ਰੂਪ ਦੇ ਵਿੱਚ ਲੈ ਸਕਣਗੇ ਕਿ ਇਹਨੂੰ ਜਿਹੜਾ ਹੈਗਾ ਅਬਿਊਜ਼ ਕਰਨਗੇ, ਉਦੋਂ ਜਿਹੜਾ ਕਿੱਦਾਂ ਕੰਟਰੋਲ ਕਰਨਾ ਹੈਗਾ, ਪੁਲਿਸਿੰਗ ਤੇ ਕਿੰਨਾ ਜ਼ੋਰ ਪੈਂਦਾ, ਹੈਲਥ ਨੂੰ ਕਿੰਨਾ ਕੁ ਸਫਰ ਕਰਨਾ ਪੈਂਦਾ, ਇਹ ਜਿਹੜੀਆਂ ਚੀਜ਼ਾਂ ਹੈਗੀਆਂ yet to be seen. We will come back and review it again one more time later on. ਅੱਜ ਦੇ ਲਈ ਮੇਰਾ ਤੇ ਤੁਹਾਡਾ ਰਣਜੀਤ ਲਗੇਰੀ ਦੇ ਸ਼ੋਅ ਦੇ ਵਿੱਚ ਇੰਨਾ ਹੀ ਸਾਥ ਸੀਗਾ। ਅਸੀਂ ਫਿਰ ਮਿਲਾਂਗੇ ਥਰਸਡੇ ਨੂੰ 6 ਤੋਂ 7। ਰੱਬ ਰਾਖਾ, ਸਤਿ ਸ਼੍ਰੀ ਅਕਾਲ।